हाँ जी, अज हैगा अपना 33वां चैप्टर काउजे दी इंची गिनती एक्सीडेंट दे कारण। ते 40 चो अपना 33वां चैप्टर है, ते जिहड़े 25 चो शायद हुण मैनूं ध्यान नहीं कि मैं हैगा, ते ओह चलो मैं फिर देख लूंगा ऐड करूंगा। ओह एक्सीडेंट दे कारण की हैगे, ते वैसे एक्सीडेंट दे कारण तां बहुत हुंदे आ, वी हाई स्पीड ते सी जी जां नींद आ गई, है ना, दे कारण बहुत हो सकदे। पर आपां इस टाइम किहड़े पढ़ने, सिर्फ सड़क दे कारण, स्ट्रुक्चुरा देला स्ट्रादा, स्ट्रक्चर रोड दा, रोड दे कारण किहड़े हो सकदे आ, कि रोड ही भीड़ा सीगा, रोड ही बहुत टुट्टिया फुट्टिया सीगा, है ना, सिर्फ रोड दी कारण जिहड़ा बर्फ पई सीगी बहुत ज्यादा तां एक्सीडेंट हो गया। सिर्फ ये जिहड़े रोड ओह गल करनी आपां, बाकी नहीं, है ना। तो सवाल इदां होगा, एक्सीडेंट दा कारण रोड करके किहड़े किहड़े हो सकदे आ, तां 820 नंबर तों आपां शुरू करन लगे आ। चलो जी, तो सिंपल जी गल्लां हैगियां, ते सब तों पहला तां रिस्त्रितेसा देला स्त्रादा, रिस्त्रितेसा मतलब तंग रोड, तंग रोड। एक मैं थोनों फोटो जो दिखा दवा पहला, उस तो जिदा मान लो आ रोड हैगा, ए रोड की है, नॉर्मल करे जाता है, नॉर्मल स्त्रादा या करे जाता है ना, नॉर्मल है। तो ये उन्होंने लाइना नहीं मारिया हुई, मंका है, की मंका है, सिनेलैटिका ओरिजोंटाले मंका है ना, तो यह भी एक्सीडेंट का कारण बन सकता है ना, क्योंकि जमीनी निशान ता ही बनाते हैं, भी आप तुसी अपने लेन च रहो, अपने कुर्सी च रहो, तो मंकांसा की सिनेलैटिका ओरिजोंटाले यह भी एक्सीडेंट का कारण बन सकता है। फिर होर इतने तुसी बोर्ड नहीं लाया भी अगे जाके तंग रोड है, या अगे चराहा है, इतने बोर्ड ही नहीं लाया, तो बोर्ड लगे होंगे ना भी अगे चराहा है, बथेरे आप देखे होंगे बोर्ड, तो वह बोर्ड शो नहीं किए, वह भी एक्सीडेंट का कारण है। जमीनी निशान मंका है, यह भी एक्सीडेंट का कारण है। जे रोड कुर्सियों बंडता, आप दो कुर्सी बनाते तो वह वधिया ही है, जो कुर्सियों बंडता इन दो कुर्सी आने जाने बनाते तो वधिया है, वह एक्सीडेंट का कारण नहीं गा ना, रोड भीड़ा है, जमीनी निशान नहीं गए, चुराहे शो नहीं किए, इदा दी गल्लां हो सकदी। जे एक करे जाता जाण नूं होवे, एक करे जाता आण नूं होवे, उह तां होर वधिया, वह भी एक्सीडेंट का कारण नहीं है। सिर्फ कुछ गल्लां जिहड़ी तुहानूं हुण ध्यान आ जाणियां, किहड़ी किहड़ियां गल्लां हो सकदियां, तां सब तों पहला तां हैगा जी रिस्त्रितेसा देला स्त्रादा, तंग रोड, शो नहीं किते, मंकांता सिनेलैसियोने देली इंक्रोची, सिनेलैसियोने देली इंक्रोची, चौराहिया नूं शो करना, दसता भी अगे जाके चौराहा है, है ना, जिदा आपां दारे प्रेजीडेंस वाला निशान ही लग्या होगा, ते भी अगे जाके दारे प्रेजीडेंस करनी है, इंक्रोचो है, उही है, वह मंका है, शो नहीं किया मंका है, तो सानू पता ही नहीं गा अगे चौराहा है, तो एक्सीडेंट का कारण है। जमीनी निशान सिनेलैटिक ओरिजोंटाले मंका है, यह भी एक्सीडेंट का कारण है। स्त्रादा डी फोरमातो है, टुटा फुटा रोड है, वह भी एक्सीडेंट का कारण है। डी फोरमाता रोड है, टुटा फुटा है, क्योंकि गड्डी डोल सकती है। स्त्रादा शिवोलोजो है, तिलकना रोड है, बर्फ करके या किस मीह करके शिवोलोजो तिलकना रोड है, वह भी एक्सीडेंट का कारण है। स्त्रित तो ये नॉन सिनेलाते, शो नहीं किते, मतलब तुसी मन समझ गए, मैं सवाल शुरू कर दिना। काउजा प्रोबाबिले दी इंची देंती, काउजा कारण, प्रोबाबिले संभावना, संभावित कारण, मुख कारण कह दो, या संभावित कारण, दी इंची देंती एक्सीडेंट का कारण, पर केड़ा, दबूतो हुंदा, दबूतो वाला स्त्रुतुरा दला स्त्रादा, स्ट्रक्चर रोड दे कारण, दबूतो काउजातो, दो वर्ड आंदे आ, किहदे कारण हो रहा हो, स्ट्रक्चर रोड दे स्ट्रक्चर दे कारण एक्सीडेंट का कारण की हो सकता है। तो पहला की है, पोवैसरे हो सकता है रिस्त्रितेसा दला स्त्रादा, तंग रोड, रिस्त्रितेसा जिन्हों पर स्त्रित तो ही कह दें, तंग रोड हो गया, भीड़े रोडा विच एक्सीडेंट हुंदा ही, हुण आटो स्त्रादा इन्ना खुला हैगा तो एक्सीडेंट घट होने के चांस हुंदे आ, भीड़ा रोड है, एक्सीडेंट का कारण। दूसरा, काउजा प्रोबाबिली दी इंसीडेंटी दबूती वाली स्त्रुतुरा दला स्त्रादा, इन्ने तक की बनया, एक्सीडेंट का कारण जिहड़ा रोड करके पैदा हुंदा है, ਉਹ ਐਸਰੇ ਮੰਕਾਂਤਾ ਮੰਕਾ ਹੈ ਨਹੀਂ ਸਿਨੇਲਸੀਓ ਨੇ ਸ਼ੋ ਕੀਤੇ ਦਿੱਲੀ ਕਰੋਚੀ ਚੁਰਾਹਾ ਸ਼ੋ ਹੀ ਨਹੀਂ ਕੀਤਾ ਅੱਗੇ ਯਾਨੀ ਕਿ ਦਾਰੇ ਪ੍ਰੈਜੀਡੈਂਸ ਵਾਲੇ ਸਾਈ ਨਹੀਂ ਹੈ ਨਹੀਂ ਜਿਹੜੇ ਪ੍ਰੇ ਵੀਜ਼ੋ ਵਾਲੇ ਹੁੰਦੇ ਵੀ ਅੱਗੇ ਚੁਰਾਹਾ ਹੈ ਉਹ ਹੈ ਹੀ ਨਹੀਂ ਗਏ ਜਾਂ ਹੋਰ ਬਥੇਰੇ ਲਾ ਲਓ ਇੰਕਰੋਚੋ ਹੋ ਰਿਹਾ ਹੈ ਹੀ ਨਹੀਂ ਸ਼ੋ ਹੀ ਨਹੀਂ ਕੀਤਾ ਤਾਂ ਐਕਸੀਡੈਂਟ ਦਾ ਕਾਰਨ ਹੈ ਹੋਰ ਆਹ ਸਵਾਲ ਸਾਰਾ ਉਹੀ ਹੈ ਐਕਸੀਡੈਂਟ ਦਾ ਕਾਰਨ ਹੋ ਸਕਦਾ ਹੈ ਉਹ ਐਸਰੇ ਮੰਕਾਂਸਾ ਫਿਰ ਮੰਕਾ ਹੈ ਨਹੀਂ ਗੀਆਂ ਸਿਨੇਲੈਟਿਕਾ ਓਰੀਜ਼ੋਂਟਾਲੇ ਜ਼ਮੀਨੀ ਨਿਸ਼ਾਨ ਹੀ ਨਹੀਂ ਹੈਗੇ ਆ ਤਾਂ ਉਹ ਬੋਰਡ ਲਾ ਕੇ ਦੱਸ ਦਿੰਦੇ ਵੀ ਅੱਗੇ ਜ਼ਮੀਨੀ ਨਿਸ਼ਾਨ ਨਹੀਂ ਹੈ ਹੌਲੀ ਜਾਓ ਆਪਾਂ ਆਪਾਂ ਨੂੰ ਪਤਾ ਹੀ ਹੈ ਉਸ ਬੋਰਡ ਦਾ ਦੇਖਣ ਲਾਉਣੀ ਜ਼ਮੀਨੀ ਨਿਸ਼ਾਨ ਨਹੀਂ ਇਹ ਵੀ ਐਕਸੀਡੈਂਟ ਦਾ ਕਾਰਨ ਹੈ ਹੋਰ ਪੋ ਐਸਰੇ ਫੋਂਦੋ ਸਤਰਾਦਾਲੇ ਦੀ ਫੋਰਮਾਤੋ ਫੋਂਦੋ ਸਤਰਾਦਾਲੇ ਸਤਰਾਦੇ ਦੀ ਫੋਂਦੋ ਯਾਨੀ ਕਿ ਫਰਸ਼ ਟੁੱਟਾ ਫੁੱਟਾ ਹੈ ਦਿਸਸਤਾਤਾ ਇਰੈਗੂਲਾਰੇ ਜਿਹੜਾ ਆਪਾਂ ਪੜਿਆ ਸੀ ਸਤਰਾਦਾ ਦੀ ਫੋਰਮਾਤਾ ਟੁੱਟਾ ਫੁੱਟਾ ਰੋਡ ਐਕਸੀਡੈਂਟ ਦਾ ਕਾਰਨ ਹੀ ਹੁੰਦਾ ਤਾਂ ਉੱਥੇ ਕੀ ਕਰਨਾ ਚਾਹੀਦਾ ਦੇਵੇ ਮੁਦਰਾ ਰੇਲਾ ਬਲੋਚਿਤਾ ਹੌਲੀ ਕਰ ਲਓ ਬਾਕੀ ਧਿਆਨ ਕਰ ਲਓ ਇਹੀ ਚੀਜ਼ਾਂ ਹੁੰਦੀਆਂ ਟੁੱਟਾ ਫੁੱਟਾ ਰੋਡ ਵੀ ਐਕਸੀਡੈਂਟ ਦਾ ਕਾਰਨ ਹੋਰ ਕਾਊਜ਼ਾ ਪ੍ਰੋਬਾਬਿਲੀ ਦੀ ਇੰਚੀ ਦੇਂਤੀ ਸਾਰਾ ਸਵਾਲ ਉਹੀ ਹੈ ਪੋ ਐਸਰੇ
हो सकता है फोंडोस्त्रादाले यानी कि सड़क, शिवलोजो तिलकनी वो बर्फ करके भी हो सकती है, मीह करके भी हो सकती है, गैचो करके भी, तिलकनी रोड पर भी एक्सीडेंट हो सकता है, ठीक है। होर पोएसरे प्रेजेंसा दी स्त्रित होइए तंग रोड, जिन्होंने ऊपर इस स्त्रित हिस्सा पड़े से ऊपर तंग रोड तो हैगे है, पर नोन सिनल आते शो किया नहीं अगे तंग रोड है, तो साइन जेडे पेरीकुले च पड़ा से ना अगे तंग रोड हैगा स्त्रित होइए आ, वो शो ही नहीं किया, बोर्ड ही नहीं लाया, तो भी एक्सीडेंट का कारण हो सकता, बोर्ड तो लाने पवेगे, नोन सिनल आते हैं तो शो रखना। हूँ की सवाल है फालसो, काउजा प्रोबाबिले दी इंची देंती, काउजा कारण संभावित कारण एक्सीडेंट का जेड़ा हुंदा है रोड दे स्ट्रक्चर करके एक्सीडेंट का कारण। पो एसरे स्त्रादा सुद्धी वीजा इन करे जाते, जो तो रोड नूं आपां करे जाते हैं जो बनते हैं तो वह तो वधिया रोड ही हुंदा, आटो स्त्रादा दो करे जाते हैं जो हुंदा ही हुंदा है तो वह तो वधिया रोड हुंदा, तो करे जाता जो बनता या कुर्सी जो बनता वधिया है, ये कहिंदा एक्सीडेंट का कारण फालसो। फिर कहिंदा काउजा प्रोबाबिले स्त्रादा सुद्धी वीजा इन कुर्सीए, कुर्सियों च बनता रोड एक्सीडेंट का कारण थोड़ी है, तो वधिया कुर्सी च बनता रोड वधिया, चिट्टियां लाइनां मारिया हो तो वधिया, या अपने कुर्सी च जाओ ये भी कोई गल नहीं। फिर काउजा प्रोबाबिले दी इंची देंती संभावित कारण मुख्य कारण कह लो एक्सीडेंट का, पो एसरे हो सकता है करे जाता सेंसोनिको दी सर्कुलेशन ने, सेंसोनिको इको साइड गड्डिया जांदियां आपां कितना सेफ हो जाने जो सेंसोनिको हुंदा है, सामने तो किसी ने आना ही नहीं गा तो वह एक्सीडेंट का कारण थोड़ी है। हाँ उच प्रॉब्लम की है सेंसोनिको च, उच बस यू टर्न नहीं कर सकते, तो यू टर्न कर नहीं सकते, फायदा की है सामने गड्डी नहीं आती तो ओवरटेक चाहे तुसी कूर्वे च करी चलो चाहे जिथे मर्जी ओवरटेक करी चलो, ये फायदा सेंसोनिको का, मुश्किल हैगी है भी यू टर्न नहीं कर सकते। काउजा प्रोबाबिले दी इंची देंती दबूतू पैदा होए या दला स्त्रुतुरा दला स्त्रादा पो एसरे होर की हो सकता है, स्त्रादा अपिर कोरसो प्याने जानते, प्याने जानते आप जो ला लो एक तो शॉर्टकट रोड हो गया भी पहाड़ जिदा शॉर्टकट कह दें भी शहर चो पिंड चो होकर जाता पे, एक बारों बार निकल गया जिदा प्याने जानते सीधा रोड जिदा आटो स्त्रादा हो गया, एक आप शहर शहर बिचिया होकर जाइए, एक आप सीधा रोड पा लीए जो मेन हाईवे हो गया प्याने जानते या रेती लीनियो सीधा रोड हो गया, तो वह वधिया रोड हों प्याने जानते तो वधिया रोड हो गया, बारों बार तुम निकलो एक्सीडेंट घट होने के चांस है, ये हो सकता भी थोड़ी थोड़ी बाट ज्यादा पै जाए पर प्याने जानते रोड वधिया हों एक्सीडेंट का कारण नहीं गा, प्याने जानते बारों बार निकल गया मान लो ये ला लो। होर की कहता है काउजा प्रोबाबिले दी इंची देंती एक्सीडेंट का कारण दबू तो जड़ा पैदा होया कि कारण होया स्ट्रक्चर करके पो एसरे प्रेजेंसा दी हो सकता है प्रेजेंट होवे बरियेरे लतराली दी अजोरबीमेंटो दी वरतो, ये नहीं पता लग्या आ तो पता ना गार्ड रेल्स की होंगे ग्रिल्ला जो आप स्त्रादा चैप्टर पढ़िया सी आटो स्त्रादा जो हों ना लातर लमेंते सैडा तो अरे चिंताता हों बनिया हों, आटो स्त्रादा सैडा तो अरे चिंताता हों बनिया हों कहदे नाल गार्ड रेल्स ग्रिल्ला लगिया होंगे सैडा के आटो स्त्रादे के, तो जे गार्ड रेल्स लगिया है तो वह सेफ्टी वास्ते लाइया वह कहते एक्सीडेंट का कारण है, गार्ड रेल्स जिन्होंने आप कहता ब्रैक्ट इन्होंने ब्रैक्ट तो गार्ड रेल्स कहता बारीयेरे लातेराली बैरीयर सैडा से यानी कि ग्रिल्ला सैडा से जड़िया अबजोर्ब कर लेंदिया है उड़तों झटके न, जो गड्डी माड़ी जी लगेगी मुड़ के वापस फिर रोड के उपर ठीक आ जाऊगी तो बचा कर देंदिया, नहीं तो बहर समझ लो भी जो डूंगा डूंगा है तो डूंगे डिगूगी जाके तो ज्यादा नुकसान हो जाऊगा, तो गार्ड रेल्स तो फायदे वास्ते बनिया है जिथे भी खतरा लगता उ ग्रिल्ला ला देंगे तो यह कहते एक्सीडेंट का कारण है गलत। अच्छा जे तो आप चौराहा आ गया उत्थे समाफरो लाता तो सेफ्टी है, रोता तोरिया बनाता तो भी सेफ्टी है, जे समाफरो है नहीं तो एक्सीडेंट का कारण ज्यादा हो जाता ना, तो यह कहता है काउजा प्रोबाबिले दी इंची देंती दो बूती वाला स्त्रुतुरा दला स्त्रादा एक्सीडेंट का कारण पो एसरे हो सकता है रेगुलामेंटासियोने रेगुलारे करना कंट्रोल करना सेमाफोरिका लाइटा ला के, जे लाइटा ला के कंट्रोल किया तो सेफ्टी है, हरी होगी तो अभी जावे लाल होगी तो रुक जाएंगे कितनी सेफ्टी हो जाती है, तो जे रेगुलामेंटासियोने सेमाफोरिका कर लिया तो सेफ्टी वास्ते है, जेडे इंक्रोचो केड़े होंगे दो इंक्रोचो होंगे ना इंक्रोचो एक तो होंगे राजो एक होंगे इंक्रोचो आ लिवेली सफलसाती जेडे ओवरब्रिज होंगे उन्होंने नहीं लाते समाफरो कि चलाते इंक्रोचो राजो चलाते हैं, तो वधिया है हो सकता है रेगुलातो समाफरो नाल वधिया सेफ्टी वास्ते, एक कहते एक्सीडेंट का कारण है नहीं सेफ्टी है। अच्छा हूँ एक हो वर्ड आ गया जी काउजा प्रोबाबिले दी इंची देंती दो बोतल स्त्रादा पो एसरे, हूँ फिर मंका क्या मंका है की है की चीज घटती है कूर्वे पेरीकुलोजे, कूर्वे मोड़ खतरनाक मंका है मतलब है नहीं गे
ਤਾਂ ਵਧੀਆ ਗੱਲ ਹੀ ਹੈ। ਕੂਰਵੇ ਹੈ ਹੀ ਨਹੀਂ ਗੇ, ਸਿੱਧਾ ਰੋਡ ਹੈ। ਕਿਹੜਾ ਰੋਡ ਹੈ? ਪਿਆਨੇ ਜਾਂਦੇ ਆ, ਸਿੱਧਾ ਰੋਡ ਹੈ। ਕੂਰਵੇ ਪੈਰੀਕਲੋਜੇ ਮੰਕਾ ਹੈ ਹੀ ਨਹੀਂ ਗੇ, ਤਾਂ ਉਹ ਕਹਿੰਦਾ ਕਾਊਜ਼ਾ ਪ੍ਰੋਬੈਬਿਲਿਟੀ ਇੰਸੀਡੈਂਟੀ ਐਕਸੀਡੈਂਟ ਦਾ ਮੁੱਖ ਕਾਰਨ ਹੈ। ਨਹੀਂ, ਉਹ ਤਾਂ ਵਧੀਆ ਹੈ, ਕੂਰਵੇ ਮੰਕਾ ਇਹਦਾ ਵਧੀਆ, ਇਹ ਕਹਿੰਦਾ ਐਕਸੀਡੈਂਟ ਦਾ ਕਾਰਨ ਹੈ। ਤਾਂ ਇਹ ਹੋ ਗਿਆ ਆਪਣਾ 820 ਨੰਬਰ, ਸਿੰਪਲ ਸੀਗਾ ਇਹਦਾ। ਚਲੋ ਜੀ, ਹੁਣ ਆ ਗਏ ਜੀ ਤੰਪੋਨਾ ਮਿਹਨਤੀ ਪਿੱਛੋਂ ਟੱਕਰ। ਤੰਪੋਨਾ ਮਿਹਨਤੀ ਪਿੱਛੋਂ ਟੱਕਰ, ਤਾਂ ਉਹ ਤਾਂ ਸੀਗੀ ਐਕਸੀਡੈਂਟ ਨੋਰਮਲ। ਹੁਣ ਪਿੱਛੋਂ ਟੱਕਰ ਕਿੱਦਾਂ ਹੋ ਸਕਦੀ? ਇਹਦੇ ਤਿੰਨ ਕਾਰਨ ਹੋ ਸਕਦੇ ਆ। ਫੋਰ ਤੇ ਵੈਲੋਸੀਟੀ ਤਾਂ ਹਾਈ ਸਪੀਡ ਹੋਵੇ, ਤਾਂ ਮੋਹਰੋਂ ਵੀ ਪਿੱਛੋਂ ਕਿਸੇ ਪਾਸੇ ਵੀ ਐਕਸੀਡੈਂਟ ਹੋ ਸਕਦਾ, ਪਿੱਛੋਂ ਤਾਂ ਹੋ ਹੀ ਸਕਦੀ ਹੈ। ਫਿਰ ਜੇ ਤੁਸੀਂ ਡਿਸਟਾਂਸਾਂ ਦੀ ਸਿਕਿਉਰੇਸਾ ਜਿਹੜੀ ਰੱਖਦੇ ਰਹਿੰਦੇ ਆ, ਕਿਹੜੀ ਗੱਡੀ ਤੋਂ ਰੱਖਦੇ ਆ? ਵਹੀਕਲੋ ਕੇ ਪ੍ਰੇ ਚੈਦੇ, ਮੋਰਲੀ ਗੱਡੀ ਤੋਂ ਰੱਖਦੇ ਆ। ਜਿਹੜੀ ਆਪਾਂ ਡਿਸਟੈਂਸ ਹਮੇਸ਼ਾ ਵਧਾ ਕੇ ਰੱਖਣੀ ਹੈ। ਜੇ ਪਿੱਛੋਂ ਗੱਡੀ ਤੁਹਾਡੀ ਵੱਜ ਗਈ, ਚਾਹੇ ਉਹਨਾਂ ਅਚਾਨਕ ਬੇਕ ਵੀ ਮਾਰੀ, ਜਾਣ ਕੇ ਵੀ ਮਾਰੀ ਹੈ, ਤਾਂ ਵੀ ਤੁਹਾਡੀ ਗਲਤੀ ਨਿਕਲਣੀ ਹੈ, ਕਿਉਂਕਿ ਤੁਸੀਂ ਡਿਸਟਾਂਸਾਂ ਦੀ ਸਿਕਿਉਰੇਸਾ ਦੀ ਰਿਸਪੈਕਟ ਨਹੀਂ ਕੀਤੀ। ਤੁਸੀਂ ਨਹੀਂ ਕਹਿ ਸਕਦੇ ਵੀ ਇਹਨਾਂ ਅਚਾਨਕ ਮਾਰੀ। ਉਹਨਾਂ ਨੇ ਇਹੀ ਕਹਿਣਾ ਵੀ ਤੂੰ ਇੰਨੀ ਕੁ ਤੈਨੂੰ ਡਿਸਟਾਂਸਾਂ ਰੱਖਣੀ ਚਾਹੀਦੀ ਸੀ। ਸਵਾਲ ਹੀ ਆਉਂਦਾ ਇਹ ਕਿ ਤੁਸੀਂ ਇਨਕੰਡੀਸ਼ਨੇ ਦੀ ਸਿਕਿਉਰੇਸਾ ਗੱਡੀ ਨੂੰ ਰੋਕ ਸਕੋ, ਤਾਂ ਤੁਸੀਂ ਰੱਖੀ ਨਹੀਂ ਉਹ ਇਨਕੰਡੀਸ਼ਨੇ ਦੀ ਸਿਕਿਉਰੇਸਾ। ਤਾਂ ਕਰਕੇ ਜੇ ਤੁਸੀਂ ਨਹੀਂ ਰਿਸਪੈਕਟ ਕਰਦੇ ਆ ਨੋਨ ਸੀ ਰਿਸਪੈਕਟ ਵਾਲਾ ਡਿਸਟਾਂਸਾਂ ਦੀ ਸਿਕਿਉਰੇਸਾ, ਡਿਸਟੈਂਸ ਨਹੀਂ ਰੱਖੀ, ਤਾਂ ਵੀ ਪਿੱਛੋਂ ਟੱਕਰ ਹੋ ਸਕਦੀ ਹੈ। ਇੱਕ ਹੋਰ ਕਾਰਨ ਕਿਹੜਾ ਹੈ? ਦਿਸ ਅਟੈਂਸ਼ਨੇ, ਅਟੈਂਸ਼ਨ ਹੁੰਦਾ ਧਿਆਨ। ਦਿਸ ਅਟੈਂਸ਼ਨੇ, ਧਿਆਨ ਹੈ ਹੀ ਨਹੀਂ ਤੁਹਾਡਾ, ਧਿਆਨ ਤੁਹਾਡਾ ਫੋਨ ਚ ਜਾਂ ਗਾਣਿਆਂ ਚ ਹੈਗਾ, ਤਾਂ ਉਹ ਦਿਸ ਅਟੈਂਸ਼ਨੇ, ਜਿਹਨੂੰ ਆਪਾਂ ਦਿਸ ਤ੍ਰਤਸਿਓਨੇ ਵੀ ਕਹਿ ਦਿੰਦੇ ਹਾਂ, ਡਿਸਟ੍ਰੈਕਸ਼ਨ, ਧਿਆਨ ਭਟਕਣਾ। ਡਿਸਟ੍ਰੈਕਸ਼ਨ ਵਾਲਾ ਚੈਪਟਰ ਅੱਗੇ ਆਣਾ, ਉਹ ਕਿੱਦਾਂ ਭਟਕ ਸਕਦਾ? ਰੋਲਾ ਵਿੱਚ ਪਈ ਜਾਂਦਾ, ਗਾਣੇ ਉੱਚੀ ਉੱਚੀ ਲਾਏ ਹੈ ਜਾਂ ਸਿਗਰਟ ਜਗਾਉਣ ਲੱਗ ਗਏ ਹੈਨਾ, ਤਾਂ ਉਹ ਚੀਜ਼ਾਂ ਇਹ ਵਰਡ ਹੀ ਆਣੇ ਸਾਰੇ, ਉਹਦੇ ਨਾਲ ਧਿਆਨ ਭਟਕ ਸਕਦਾ ਜਾਂ ਡਿਸ ਅਟੈਂਸ਼ਨ ਹੋ ਸਕਦੀ ਹੈ। ਇਹ ਵੀ ਪਿੱਛੋਂ ਟੱਕਰ ਦਾ ਜਾਂ ਐਕਸੀਡੈਂਟ ਦਾ ਕਾਰਨ ਕਹੋ ਜਾਂ ਪਿੱਛੋਂ ਟੱਕਰ ਦਾ ਕਹਿ ਦੋ, ਗਲਤ ਇੱਕੋ ਹੀ ਹੈ। ਪਿੱਛੋਂ ਟੱਕਰ ਦਾ ਕਾਰਨ ਇੱਕ ਡਿਸ ਅਟੈਂਸ਼ਨ ਹੈ, ਇੱਕ ਡਿਸਟੈਂਸ ਨਹੀਂ ਰੱਖੀ, ਇੱਕ ਸਪੀਡ ਹਾਈ ਸਪੀਡ, ਬਸ ਇਹੀ ਹੈ। ਫਾਲਸੋ ਕਿਹੜਾ ਹੈ ਜੀ? ਅੱਛਾ, ਜੇ ਮੰਨ ਲਓ ਤੁਹਾਡੀ ਪੈਰਾਂ ਦੀ ਬ੍ਰੇਕ ਖਰਾਬ ਹੈ, ਤਾਂ ਆਪਾਂ ਪੜਿਆ ਹੋਇਆ ਪੈਰਾਂ ਦੀ ਬ੍ਰੇਕ ਨੂੰ ਕਹਿੰਦੇ ਫਰੇਨੋ ਦੀ ਸਰਵਿਸਿਓ, ਉਹ ਖਰਾਬ ਹੈਗੀ, ਤੁਹਾਨੂੰ ਲੱਗਦਾ ਘੱਟ ਲੱਗਦੀ ਬ੍ਰੇਕਾਂ, ਤਾਂ ਤੁਸੀਂ ਡਿਸਟੈਂਸ ਵਧਾ ਲੂੰਗੇ ਹੈਨਾ, ਲੋੜ ਤਾਂ ਉਹਦੀ ਹੈਗੀ ਹੈ। ਚੱਲਦੀ ਗੱਡੀ ਚ ਆਪਾਂ ਨੂੰ ਫਰੇਨੋ ਦੀ ਸਤਸਿਓਨਾ ਮਿਹਨਤੋ ਦੀ ਲੋੜ ਨਹੀਂ ਪੈਂਦੀ ਹੈ, ਸਵਾਲਾਂ ਦੇ ਹਿਸਾਬ ਨਾਲ, ਕਿਉਂਕਿ ਜੇ ਚੜ੍ਹਾਈ ਆ ਜਾਵੇ ਫਿਰ ਕਈ ਵਾਰ ਸਾਨੂੰ ਹੈਂਡ ਬ੍ਰੇਕ ਵੀ ਲਾਣੀ ਪੈ ਜਾਂਦੀ ਹੈ ਰੋਕਣ ਵਾਸਤੇ, ਪਰ ਉਹ ਤਾਂ ਸਿਰਫ ਜਦੋਂ ਗੱਡੀ ਬਿਲਕੁਲ ਰੁਕ ਗਈ ਹੈ ਨਾ, ਫਿਰ ਹੀ ਹੈਂਡ ਬ੍ਰੇਕ ਲਾਈ ਦੀ ਹੈ। ਚੱਲਦੀ ਗੱਡੀ ਚ ਕਦੀ ਵੀ ਫਰੇਨੋ ਦੀ ਸਤਸਿਓਨਾ ਮਿਹਨਤੋ ਨਹੀਂ ਖਿੱਚੀ ਦੀ, ਹੈਂਡ ਬ੍ਰੇਕ ਹੈ ਨਾ ਜਿਹਨੂੰ ਫਰੇਨੋ ਮਾਨੋ ਕਹਿੰਦੇ ਆ, ਤਾਂ ਹੈਂਡ ਬ੍ਰੇਕ ਚੱਲਦੀ ਚ ਖਰਾਬ ਹੋ ਵੀ ਜਾਈ ਹੋਵੇ, ਤਾਂ ਸਾਨੂੰ ਉਹਦਾ ਕੀ ਲੋੜ ਹੈ, ਚੱਲਦੀ ਚ ਤਾਂ ਅਸੀਂ ਯੂਜ਼ ਹੀ ਨਹੀਂ ਕਰਨਾ ਉਹਨੂੰ। ਤਾਂ ਕਹਿੰਦਾ ਤੰਪੋਨਾ ਮਿਹਨਤੀ 43 ਪਿੱਛੋਂ ਟੱਕਰ ਰੋਡ ਉੱਪਰ ਅਵੈਂਗੋ ਨੂੰ ਹੁੰਦੀਆਂ ਹੈ ਪ੍ਰਿੰਸੀਪਲ ਮਿਹਨਤੇ, ਮੁੱਖ ਤੌਰ ਤੇ ਮੇਨ ਤੌਰ ਤੇ ਹੁੰਦੀਆਂ ਹੈ ਪਿੱਛੋਂ ਟੱਕਰ। ਤਿੰਨ ਕਾਰਨ ਪੜੇ ਸੀ, ਇਹ ਕੀ ਕਹਿੰਦਾ? ਫਿਰ ਇੰਪਰੋਵੀਜ਼ੋ ਗਵਾਸਤੋ, ਅਚਾਨਕ ਗਵਾਸਤੋ ਹੋ ਗਈ, ਅਚਾਨਕ ਖਰਾਬ ਹੋ ਗਈ ਕਿਹੜੀ? ਫਰੇਨੋ ਦੀ ਸਤਸਿਓਨਾ ਮਿਹਨਤੋ, ਹੈਂਡ ਬ੍ਰੇਕ ਖਰਾਬ ਹੋ ਗਈ, ਨਹੀਂ ਪੈਰਾਂ ਵਾਲੀ ਬ੍ਰੇਕ ਜਿਹਨੂੰ ਆਪਾਂ ਫਰੇਨੋ ਦੀ ਸਰਵਿਸਿਓ ਕਹਿੰਦੇ, ਉਹ ਖਰਾਬ ਹੋ ਜਾਏ ਫਿਰ ਥੋੜਾ ਜਿਹਾ ਖਤਰਾ ਹੈ, ਫਿਰ ਵੀ ਅਸੀਂ ਡਿਸਟੈਂਸ ਵਧਾ ਲਵਾਂਗੇ, ਪਰ ਹੈਂਡ ਬ੍ਰੇਕ ਖਰਾਬ ਹੋ ਜਾਏ ਉਹਦੇ ਨਾਲ ਪਿੱਛੋਂ ਟੱਕਰ ਹੋ ਜੂਗੀ, ਨਹੀਂ ਅਸੀਂ ਕਿਹੜਾ ਯੂਜ਼ ਕਰਨੀ ਸੀ ਚੱਲਦੇ ਚੱਲਦੇ ਹੋ, ਗਲਤ ਸਵਾਲ, ਕਈ ਵਾਰ ਭੁਲੇਖਾ ਪਾ ਦਿੰਦਾ, ਗਲਤ ਸਵਾਲ ਹੈ। ਅੱਛਾ, ਜੇ ਗੱਡੀ ਚ ਦੋ ਤਾਤੋ ਹੈ, ਸੇਰਵੋ ਸਟੇਰਸੋ, ਪਾਵਰ ਸਟੇਰਿੰਗ, ਜਿਹੜਾ ਸੌਖੀ ਗੱਡੀ ਘੁੰਮਦੀ ਜਿਹਦੇ ਨਾਲ ਸਟੇਰਿੰਗ ਸੌਖਾ ਘੁੰਮਦਾ, ਤੇ ਅੱਜ ਕੱਲ ਸਾਰੀਆਂ ਗੱਡੀਆਂ ਸੇਰਵੋ ਸਟੇਰਸੋ ਹੁੰਦਾ ਹੀ ਹੈ, ਤਾਂ ਉਹ ਕੋਈ ਮਾੜੀ ਗੱਲ ਥੋੜੀ, ਉਹ ਤਾਂ ਵਧੀਆ ਗੱਲ ਹੈ, ਤਾਂ ਹੀ ਤਾਂ ਪਾਵਰ ਸਟੇਰਿੰਗ ਲਾਇਆ ਵੀ ਸੌਖਾ ਹੋਵੇ। ਉਹਦੇ ਇੱਕ ਮੁਸ਼ਕਲ ਹੈ ਵੀ ਜੇ ਮੋਟਰ ਦੀ ਗੱਡੀ ਬੰਦ ਕਰਤੀ ਤੁਸੀਂ ਚੱਲਦੇ ਹੋਏ, ਤਾਂ ਫਿਰ ਉਹ ਹਾਰਡ ਹੋ ਜਾਂਦਾ, ਜਾਂ ਖਰਾਬ ਗੱਡੀ ਨੂੰ ਜਦੋਂ ਆਪਾਂ ਖਿੱਚਦੇ ਹਾਂ ਤਾਂ ਉਹਦਾ ਹਾਰਡ ਹੋ ਜਾਂਦਾ, ਡਿਫੀਕਲਟ ਹੋ ਜਾਂਦਾ ਘੁਮਾਉਣਾ ਬੰਦ ਗੱਡੀ ਹੋਵੇ, ਪਰ ਬਾਕੀ ਤਾਂ ਉਹਦਾ ਫਾਇਦਾ ਹੀ ਫਾਇਦਾ ਹੈ। ਇਹ ਕਹਿੰਦਾ ਤੰਪੋਨਾ ਮਿਹਨਤੀ 43 ਅਵੈਂਗੋ ਨੂੰ ਪ੍ਰਿੰਸੀਪਲ ਮਿਹਨਤੇ ਹੁੰਦੀਆਂ ਮੁੱਖ ਤੌਰ ਤੇ ਤਰਾਹ ਵਿਚਕਾਰ, ਕਿਹਨਾਂ ਵਿੱਚ ਹੁੰਦੀਆਂ? ਆਤੋ ਵੀਕੁਲੀ ਦੋ ਤਾਤੋ ਦੀ ਸੇਰਵੋ 1300, ਜਿਹਨਾਂ ਵਿੱਚ ਦਿੱਤਾ ਹੋਇਆ ਪਾਵਰ ਸਟੇਰਿੰਗ। ਨਹੀਂ, ਇਹ ਤਾਂ ਵਧੀਆ ਗੱਲ ਹੈ, ਕਈ ਸਵਾਲ ਆਉਂਦੇ ਆ ਵੀ ਇਹਨਾਂ ਚ ਸੇਰਵੋ 1300 ਦਾ ਫਾਇਦਾ ਹੀ ਫਾਇਦਾ, ਨੁਕਸਾਨ ਕੋਈ ਨਹੀਂ ਹੈਗਾ ਪਾਵਰ ਸਟੇਰਿੰਗ ਦਾ। ਤਾਂ ਇਹ 821 ਨੰਬਰ ਹੋ ਗਿਆ ਪਿੱਛੋਂ ਟੱਕਰ, 822 ਨੰਬਰ ਚੱਲਦੇ ਆ ਹੁਣ। ਹੁਣ ਆ ਗਿਆ ਜੀ ਕੰਪੋਰਤਾ ਮਿਹਨਤੀ ਦਾ ਅੱਧ ਉਤਾਰੇ ਇਨ ਕਾਜ਼ੋ ਦੀ ਪਿਓਜਾ, ਕੰਪੋਰਤਾ ਮਿਹਨਤੀ ਵਿਹਾਰ ਅਡੋਪਟ ਕਰਨੇ ਆ, ਵਰਤਣੇ ਆ ਇਨ ਕਾਜ਼ੋ ਦੀ ਪਿਓਜਾ, ਮੀਂਹ ਦੇ ਹਾਲਾਤ ਵਿੱਚ ਕੀ ਕਰਨਾ? ਤਾਂ ਸਭ ਤੋਂ ਪਹਿਲਾਂ ਪੜ੍ਹਾਏ ਮੁਦਰਾਰੇ ਕਰ ਲਓ, ਵਿਲੋਚਿਤਾ ਹੈਨਾ, ਤਾਂ ਕੁਛ ਜਿਹੜੇ ਵਰਡ ਹੈਗੇ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਕਰ ਲਓ ਰਿਦੂਰੇ ਲਾ ਵਿਲੋਚਿਤਾ, ਸਪੀਡ ਘਟਾ ਲਈ, ਤਾਂ ਲਗਭਗ ਆਪਾਂ ਰਿਦੂਰੇ ਕਰਨੀ ਕਰਨੀ ਹੈ ਸਿਰਫ ਓਵਰਟੇਕ ਵੇਲੇ, ਤਾਂ ਥੋੜੀ ਜਿਹੀ ਰੇਸ ਦੇਣੀ ਹੁੰਦੀ ਹੈ, ਉਹ ਰੇਸ ਦੇਣ ਦੀ ਗੱਲ ਆ ਜਾਂਦੀ, ਚਲੋ ਸਪੀਡ ਹੌਲੀ ਕਰ ਲਓ। ਹੋਰ ਜਿਹੜੇ ਤੇਰਜੀ ਕ੍ਰਿਸਟਾਲੀ ਹੁੰਦੇ ਆ ਵਾਈਪਰ ਹੁੰਦੇ, ਜਿਹੜੇ ਵਾਈਪਰ ਹੁੰਦੇ ਉਹਨਾਂ ਨੂੰ ਤੁਸੀਂ ਫੁਨਸੀਓਨੇ ਫੰਕਸ਼ਨ ਚ ਲਿਆਓ, ਤਾਂ ਆਪਾਂ ਮੜਾ ਦੇਖ ਲੈਂਦੇ ਇੱਥੋਂ। ਤਾਂ ਵਾਈਪਰ ਜਿਹੜੇ ਹੁੰਦੇ ਆ ਤੇਰਜੀ ਕ੍ਰਿਸਟਾਲੀ, ਉਹਨਾਂ ਨੂੰ
ਫੁਨਸੀਓਨੇ ਕਰ ਲਓ, ਇਹ ਤੁਹਾਨੂੰ ਪਤਾ ਹੀ ਹੈ ਤੇ ਅਰਜੀ ਕ੍ਰਿਸਟਾਲੀ ਇਹ ਵੀ ਸਵਾਲ ਆਉਂਦੇ ਕੰਜ਼ੂਮ ਆਤੇ ਹੋ ਜਾਂਦੇ ਹੌਲੀ ਹੌਲੀ ਕੰਜ਼ੂਮ ਉਹ ਘਸ ਜਾਂਦੇ ਆ ਤੇ ਇਹਨਾਂ ਨੂੰ ਤੁਸੀਂ ਸੁਸਤੀ ਤਵੀਰੇ ਕਰ ਲਓ ਬਦਲ ਲਓ, ਇਹ ਵੀ ਸਵਾਲ ਆਉਂਦਾ ਤੇ ਅਰਜੀ ਕ੍ਰਿਸਟਾਲੀ ਦਾ ਤੇ ਕੰਜ਼ੂਮ ਆਤੇ ਤਾਂ ਹੋ ਜਾਂਦੇ ਜਿਹੜਾ ਇੱਕ ਵਿੱਚ ਪਾਣੀ ਹੁੰਦਾ ਫੁਆਰਾ ਜਿਹਾ ਪੈਂਦਾ ਉਹਦੇ ਵਿੱਚ ਵੀ ਜਿਹਨੂੰ ਕਹਿੰਦੇ ਵਾਸਕਾ ਜਿਹਾ ਹੁੰਦਾ ਜਿਹਨੂੰ ਕਹਿੰਦੇ ਟੈਂਕ ਜਿਹੜਾ ਸਰਬਤ ਹੀ ਉਹ ਜਿਹ 'ਚ ਪਾਣੀ ਭਰਿਆ ਰਹਿੰਦਾ ਹੈਗਾ ਉਹ 'ਚ ਵੀ ਹਮੇਸ਼ਾ ਪ੍ਰੈਜੈਂਟ ਹੋਣਾ ਚਾਹੀਦਾ ਪਾਣੀ, ਉਹ ਸਵਾਲ ਚਲੋ ਵੱਖਰੇ ਹੋਊਗੇ। ਤਾਂ ਤੈਰਜੀ ਕ੍ਰਿਸਟਾਲੀ ਚਲਾ ਲਓ, ਹੋਰ ਕੀ ਕਰਨਾ? ਇੱਕ ਸੀਗਾ ਇੱਕ ਸਵਾਲ, ਜਦੋਂ ਭਾਫ਼ ਜੰਮਣ ਲੱਪਦੀ ਸ਼ੀਸ਼ੇ ਉੱਪਰ ਤਾਂ ਸ਼ੀਸ਼ੇ ਵਿੱਚ ਅੰਦਰ ਭਾਫ਼ ਜੰਮਣ ਲੱਪੂਗੀ ਨਾ, ਤਾਂ ਭਾਫ਼ ਜੰਮਣ ਨੂੰ ਕਹਿੰਦੇ ਅਪਾਨਾਮੈਂਤੋ, ਅਪਾਨਾਮੈਂਤੋ ਹੋਣ ਲੱਪਦੀ ਹੈ ਤਾਂ ਉਹ ਨਹੀਂ ਹੋਣ ਦੇਣੀ ਅਪਾਨਾਮੈਂਤੋ, ਅਵਿਤਾਰੇ ਕਰਨਾ ਅਪਾਨਾਮੈਂਤੋ ਹੋਣ ਤੋਂ, ਭਾਫ਼ ਨਹੀਂ ਜੰਮਣ ਦੇਣੀ। ਤਾਂ ਫਿਰ ਕੀ ਕਰਦੇ ਜਦੋਂ ਅੰਦਰ ਭਾਫ਼ ਜੰਮਣ ਲੱਗ ਗਈ ਹੈ, ਸਰਦੀਆਂ 'ਚ ਵੈਸੇ ਵੀ ਜੰਮਣ ਲੱਪਦੀ ਹੈ, ਤਾਂ ਆਹ ਜਿਹੜਾ ਦਿਸ ਅਪਾਨਾਮੈਂਤੋ ਵਾਲਾ ਬਟਨ ਹੁੰਦਾ ਜਿਹੜਾ ਉਹਨੂੰ ਭਾਫ਼ ਨੂੰ ਖੋਰੂਗਾ ਤੇ ਦਿਸ ਅਪਾਨਾਮੈਂਤੋ ਵਾਲਾ ਜਲਾ ਦੋ ਤਾਂ ਆਪ ਹੀ ਭਾਫ਼ ਬੰਦ ਹੋ ਜੂਗੀ। ਆਪਾਂ ਇਹ ਪੜ੍ਹਨਾ ਅਪਾਨਾਮੈਂਤੋ ਹੋਣ ਤੋਂ ਅਵਿਤਾਰੇ ਕਰਨਾ ਬਚਾਉਣਾ ਹੈ, ਆਹ ਬਟਨ ਦੱਬ ਦੋਗੇ ਆਪ ਹੀ ਅਪਾਨਾਮੈਂਤੋ ਨਹੀਂ ਹੋਊਗੀ। ਇਹ ਬਟਨ ਕਿਹੜਾ ਹੁੰਦਾ? ਦਿਸ ਅਪਾਨਾਮੈਂਤੋ ਵਾਲਾ, ਠੀਕ ਹੈ, ਮਤਲਬ ਭਾਫ਼ ਨੂੰ ਖੋਰਨ ਵਾਲਾ, ਇਹ ਹੋ ਗਿਆ। ਤੇ ਬਸ ਹੋਰ ਕੀ ਸਵਾਲ ਹੋ ਸਕਦਾ ਇਹਦਾ? ਹਾਂ, ਸ਼ੀਸ਼ੇ ਤੇ ਜੰਮਣ ਨਹੀਂ ਦੇਣਾ। ਬਸ ਜੇ ਟੋਏ ਟਾਏ ਵਗੈਰਾ ਆ ਗਏ ਤਾਂ ਉੱਥੋਂ ਹੌਲੀ ਗੱਡੀ ਟਪਾਣੀ ਹੈ, ਸਿੰਪਲ ਜੇ ਸਵਾਲ ਹੈ, ਕੋਈ ਵੱਡੀ ਗੱਲ ਹੀ ਨਹੀਂ। ਇਨ ਕਾਜ਼ੋ ਦੀ ਪਿਓਜਾ ਮੀਂਹ ਦੇ ਹਾਲਾਤ ਵਿੱਚ ਅਕੋਰੇ, ਵੈਸੇ ਤਾਂ ਉਹਦਾ ਲੋੜ ਹੈ ਪਰ ਇਹਨੂੰ ਆਪਾਂ ਕਰੋ ਹੀ ਪੜ੍ਹਦੇ ਹਾਂ, ਕੀ ਕਰੋ? ਰਿਦੂਰੇ ਲਾ ਵੈਲੋਚੀ, ਤਾਂ ਸਪੀਡ ਘਟਾ ਲਓ। ਪਤਾ ਹੀ ਹੈ ਆਪਾਂ ਜਿੱਥੇ ਵੀ ਖਤਰੇ ਦੇ ਕੋਈ ਵੀ ਹਾਲਾਤ ਆ ਜੇ ਸਪੀਡ ਘਟਾਉਣੀ ਘਟਾਉਣੀ ਹੈ। ਇਨ ਕਾਜ਼ੋ ਦੀ ਪਿਓਜਾ ਅਕੋਰੇ ਕੀ ਕਰੋ? ਤੇਨੇਰੇ ਇਨ ਫੁਨਸੀਓਨੇ, ਤੇਨੇਰੇ ਰੱਖੋ ਇਨ ਫੁਨਸੀਓਨੇ ਫੰਕਸ਼ਨ ਵਿੱਚ, ਚਾਲੂ ਰੱਖੋ ਤੈਰਚੀ ਕ੍ਰਿਸਟਾਲੀ ਵਾਈਪਰ ਹੁੰਦੇ ਆ, ਜਿੰਨਾ ਕੁ ਮੀਂਹ ਆ ਉਸ ਹਿਸਾਬ ਨਾਲ ਉਹਦੀ ਸਪੀਡ ਵੀ ਵੱਧ ਜਾਂਦੀ ਹੈ, ਉਹ ਲਗੋ ਪਤਾ ਹੀ ਆ, ਤਾਂ ਉਹਨੂੰ ਯੂਜ਼ ਕਰ ਲਓ, ਠੀਕ ਹੈ ਜੀ। ਇਨ ਕਾਜ਼ੋ ਦੀ ਪਿਓਜਾ ਅਕੋਰੇ ਹੋਰ ਕੀ ਕਰੋ? ਓਮੈਂਤਾਰੇ ਕਰ ਲਓ ਦਿਸਤਾਂਸਾ ਦੀ ਸੁਕ੍ਰਿਸਾ, ਓਮੈਂਤਾ ਕਰ ਲਓ ਵਧਾ ਲਓ, ਦਿਸਤਾਂਸਾ ਦੀ ਸੁਕ੍ਰਿਸਾ ਹਮੇਸ਼ਾ ਵਧਾਉਣੀ ਵਧਾਉਣੀ ਆ, ਜਦੋਂ ਵੀ ਦੀ ਮਨੀਵਰੇ ਕਰਨ ਨੂੰ ਕਹਿ ਦੇਵੇ ਦਿਸਤਾਂਸਾ ਉਹ ਤਾਂ ਗਲਤ ਹੀ ਹੈਗੇ, ਡਿਸਟਾਂਸਾ ਦੀ ਸੁਕ੍ਰਿਸਾ ਵਧਾ ਲਓ। ਕਿਸ ਤੋਂ ਵਧਾਉਣੀ ਹੈ? ਵੀ ਕੋਲੋਂ ਕੇ ਪ੍ਰੇ ਚੈ ਦੇ ਮੋਰਲੀ ਗੱਡੀ ਤੋਂ ਵਧਾਉਣੀ ਹੈ। ਇਨ ਕਾਜ਼ੋ ਦੀ ਉਪਯੋਜਾ ਅਕੋਰੇ ਹੋਰ ਕੀ ਕਰੋ? ਅਵਿਤਾਰੇ ਲਾ ਅਪਾਨਾਮੈਂਤੋ ਦੀ ਵੇਤਰੀ, ਵੇਤਰੀ ਸ਼ੀਸ਼ੇ, ਸ਼ੀਸ਼ਿਆਂ ਦੇ ਉੱਪਰ ਅਵਿਤਾਰੇ ਕਰੋ ਅਪਾਨਾਮੈਂਤੋ ਹੋਣ ਤੋਂ, ਭਾਫ਼ ਜੰਮਣ ਤੋਂ ਬਚੋ। ਤਾਂ ਫਿਰ ਕੀ ਕਰਾਂਗੇ ਅਸੀਂ? ਉਹ ਜਿਹੜਾ ਬਟਨ ਹੈ ਜਿਹਨੂੰ ਆਪਾਂ ਦਿਸ ਅਪਾਨਾਮੈਂਤੋ ਵਾਲਾ ਕਹਿ ਦਈਏ, ਮੁਰਲੇ ਸ਼ੀਸ਼ੇ ਵਾਲਾ ਹੁੰਦਾ, ਬਰਫ਼ ਵੀ ਖੋਰ ਦਿੰਦਾ ਉਹ ਚਲਾ ਦਿਓ। ਤਾਂ ਅਵਿਤਾਰੇ ਕਰਨਾ ਅਪਾਨਾਮੈਂਤੋ, ਭਾਫ਼ ਜੰਮਣ ਤੋਂ ਅਵਿਤਾਰੇ ਕਰਨਾ ਸਹੀ ਹੈ। ਹੋਰ, ਇਨ ਕਾਜ਼ੋ ਦੀ ਪਿਓਜਾ ਅਕੋਰੇ ਕੀ ਕਰੋ? ਮਨੋਵਰਾਰੇ ਕੋਨ ਪ੍ਰੂਦੈਂਸਾ ਲੋਸ ਤੇਸੋ, ਮਨੋਵਰਾਰੇ ਮਤਲਬ ਘੁਮਾਣਾ, ਹਰਕਤ ਚ ਲਿਆਣਾ, ਕੋਨ ਪ੍ਰੂਦੈਂਸਾ ਸਮਝਦਾਰੀ ਨਾਲ ਸਾਵਧਾਨੀ ਦੇ ਨਾਲ, ਸਤੇਸੋ ਸਟੇਰਿੰਗ ਨੂੰ, ਬਿਲਕੁਲ ਸਟੇਰਿੰਗ ਨੂੰ ਧਿਆਨ ਨਾਲ ਘੁਮਾਓ, ਮਤਲਬ ਬਰੁਸ਼ ਕਾ ਮਿਹਨਤ ਨਹੀਂ ਘੁਮਾਉਣਾ ਕਿਉਂਕਿ ਪਕੜ ਘਟੀ ਹੋਈ ਹੈ ਤੇ ਬ੍ਰੇਕ ਵੀ ਨਹੀਂ ਮਾਰਨੀ, ਜੇ ਬ੍ਰੇਕ ਦਾ ਕਹੂਗਾ ਤਾਂ ਬ੍ਰੇਕ ਵੀ ਨਹੀਂ ਅਚਾਨਕ ਮਾਰਨੀ, ਤਾਂ ਉਹਨੂੰ ਕਿੱਦਾਂ ਮਾਰਨੀ ਬ੍ਰੇਕ? ਕੋਨ ਪ੍ਰੂਦੈਂਸਾ, ਜੇ ਕਹੂਗਾ ਬਰੁਸ਼ ਕਾ ਮਿਹਨਤ ਮਾਰੋ, ਨਹੀਂ ਉਹ ਨਹੀਂ ਮਾਰਨੀ, ਉਹਦੇ ਨਾਲ ਪਕੜ ਘਟ ਜੂਗੀ ਤੇ ਉਹ ਸਪਾਸੀਓ ਜ਼ਿਆਦਾ ਵੱਧ ਜੂਗੀ। ਇਹ ਗੱਲ ਠੀਕ ਹੀ ਹੈ, ਕੋਈ ਵੀ ਮਨੋਵਰਾ ਕਰਨਾ ਆਪਾਂ ਪ੍ਰੂਦੈਂਸਾ ਨਾਲ ਹੀ ਕਰਨਾ ਹੈ, ਬਰੁਸ਼ਕਾ ਮਿਹਨਤੇ ਕਦੀ ਵੀ ਨਹੀਂ ਕੋਈ ਮਨੋਵਰਾ ਕਰਨਾ। ਅੱਛਾ, ਪੋਜਾਂਗਰੇ ਹੁੰਦੇ ਆ ਟੋਏ ਰੋਡ ਉੱਪਰ, ਰੋਡ ਟੁੱਟਿਆ ਹੋਇਆ ਵਿੱਚ ਟੋਏ ਹੁੰਦੇ ਆ, ਤਾਂ ਟੋਏ ਵਿੱਚ ਪਾਣੀ ਭਰਿਆ ਹੋਇਆ, ਤੁਹਾਨੂੰ ਕੀ ਪਤਾ ਵੀ ਕਿੰਨਾ ਕੁ ਡੂੰਘਾ ਟੋਇਆ, ਨਹੀਂ ਪਤਾ ਹੁੰਦਾ, ਤਾਂ ਜਦੋਂ ਵੀ ਪਾਣੀ ਖੜਿਆ ਹੋਇਆ ਜਿੱਥੇ ਟੋਏ ਆ ਉਹਦੇ ਉੱਪਰ ਹੌਲੀ ਲੰਘਾਂਗੇ, ਇਹ ਕਹਿੰਦਾ ਪਸਾਰੇ ਵੈਲੋਚੇ ਮਿਹਨਤੇ। ਇਨ ਕਾਜ਼ੋ ਦੀ ਪਿਓਜਾ ਅਕੋਰੇ ਕੀ ਕਰੋ? ਪਸਾਰੇ ਵੈਲੋਚੇ ਮਿਹਨਤੇ, ਛੇਤੀ ਛੇਤੀ ਲੰਘੋ, ਛੇਤੀ ਲੰਘਣ ਦਾ ਕਿਤੇ ਲਾਇਸੈਂਸ ਹੈ ਹੀ ਨਹੀਂ। ਸਿਰਫ ਇੱਕ ਆਪਾਂ ਪੜਿਆ ਪੀਲੀ ਲਾਈਟ ਜਦੋਂ ਹੋ ਜਾਂਦੀ ਸਮਾਫਰੋ 'ਚ, ਪੀਲੀ ਹੋ ਜਾਂਦੀ ਹੈ ਲਾਈਟ, ਤਾਂ ਆਪਾਂ ਇਹ ਪੜਿਆ ਲਿਬਰਾਰੇ ਵਲੋਚਿਆ ਮਿਹਨਤੇ ਕਰ, ਛੇਤੀ ਛੇਤੀ ਖਾਲੀ ਕਰ ਦਿਓ, ਇਹ ਤਾਂ ਆਪਾਂ ਪੜਿਆ ਰਾਪੀ ਦਾ ਮਿਹਨਤੇ ਖਾਲੀ ਕਰ ਦਿਓ, ਉੱਥੇ ਕੁ ਛੇਤੀ ਕਰਨੀ ਹੈ, ਬਾਕੀ ਕਿਤੇ ਵੀ ਵਲੋਚਿਆ ਮਿਹਨਤੇ ਇਮੀਦੀਅਤਾ ਮਿਹਨਤੇ ਨਹੀਂ ਕਰਨਾ ਕੁਛ ਵੀ। ਤਾਂ ਇਹ ਕਹਿੰਦਾ ਛੇਤੀ ਛੇਤੀ ਲੰਘੋ, ਸੁੱਲੇ ਪੋਜਾਂਗੇਰੇ ਟੋਇਆਂ ਉੱਪਰ, ਟੋਏ ਜਿਹੜੇ ਪਏ ਹੋਏ ਆ, ਪੇਰੇ ਵਿਤਾਰੇ ਦੀਰੀ ਮਾਨੇਰੇ ਇਮਪੰਤਾਂਤੀ, ਜਦੋਂ ਖੁੱਭ ਜੂਗੇ ਤੁਸੀਂ ਨਹੀਂ ਤਾਂ ਵਿੱਚ, ਕਹਿੰਦਾ ਛੇਤੀ ਛੇਤੀ ਲੰਘੋ, ਨਹੀਂ ਗਲਤ ਹੈ, ਆਰਾਮ ਨਾਲ ਲੰਘੋ, ਲੰਘਣਾ ਪੈ ਜਾਂਦਾ ਆਰਾਮ ਨਾਲ। ਅੱਛਾ, ਇੱਕ ਰੇਡੀਏਟਰ ਹੁੰਦਾ ਜਿਹੜਾ ਮੋਹਰੇ ਗੱਡੀ ਦੇ ਹੁੰਦਾ, ਜਿਹੜਾ ਰੇਡੀਏਟਰ ਕੀ ਕਰਦਾ, ਜਿਹੜਾ ਇੰਜਣ ਨੂੰ ਠੰਡਾ ਰੱਖਦਾ ਪਾਣੀ, ਉਸ ਪਾਣੀ ਨੂੰ ਠੰਡਾ ਕਰਦਾ ਹੁੰਦਾ ਰੇਡੀਏਟਰ, ਪੱਖਾ ਚੱਲਦਾ ਹੈ ਤੇ ਉਹ ਰੇਡੀਏਟਰ ਹੁੰਦਾ, ਤਾਂ ਉਹਨੂੰ ਤਾਂ ਹਵਾ ਮਿਲਣੀ ਚਾਹੀਦੀ ਨਾ ਪੂਰੀ ਬਾਹਰੋਂ, ਤਾਂ ਹੀ ਠੰਡਾ ਕਰੂਗਾ। ਕਹਿੰਦਾ ਇਨ ਕਾਜ਼ੋ ਦੀ ਪਿਓਜਾ ਅਕੋਰੇ ਕੋਪਰੀਰੇ ਕਰ ਦਿਓ, ਕੋਪਰੀਰੇ ਢੱਕ ਦਿਓ ਅਰਾਦੀਆ ਤੋਰੇ ਰੇਡੀਏਟਰ ਨੂੰ, ਕੋਨ ਅਪੋਜ਼ਿਟਾ ਮਸਕਰੀਨਾ, ਸਪੈਸ਼ਲ ਮਾਸਕਰਾ ਜਿੱਦਾਂ ਸਪੈਸ਼ਲ ਕਵਰ ਲਾ ਕੇ ਨਾ ਰੇਡੀਏਟਰ ਨੂੰ ਕੋਪਰੀਰੇ ਕਰ ਦਿਓ, ਕੋਈ ਕੁਛ ਚੀਜ਼ ਕੋਪਰੀਰੇ ਨਹੀਂ ਕਰਨਾ, ਗੱਡੀ ਨੂੰ ਵੀ ਕੋਪਰੀਰੇ ਨਹੀਂ ਕਰਨਾ, ਕੋਪਰੀਰੇ ਕਿਉਂ ਕਰਾਂਗੇ ਆਪਾਂ ਮੀਂਹ ਪੈਂਦਾ ਤਾਂ।
ਕੁਪਰੀਰੇ ਕਰ ਦਿਓ ਰੇਡੀਏਟਰ ਨੂੰ, ਨਹੀਂ ਫਿਰ ਤਾਂ ਗੱਡੀ ਗਰਮ ਹੋ ਜੂਗੀ, ਉਹਨੂੰ ਹਵਾ ਹੀ ਨਹੀਂ ਮਿਲਣੀ, ਸਾਹ ਘੁੱਟ ਹੋ ਜਾਣਾ ਉਹਦਾ, ਪਾਣੀ ਗਰਮ ਹੋ ਜਾਣਾ ਤਾਂ ਗੱਡੀ ਤਾਂ ਫਿਰ ਗਰਮ ਹੋ ਜੂਗੀ। ਗਲਤ ਸਵਾਲ ਹੈ ਰੇਡੀਏਟਰ, ਰੇਡੀਏਟਰ ਦੇ ਸਵਾਲ ਗਲਤ ਹੀ ਆ। ਅੱਛਾ ਹੁਣ ਕੀ ਕਹਿੰਦਾ, ਉਹ ਕੋਰੇ ਕੀ ਕਰੋ, ਫਰੇਨਾਰੇ ਐਨਰਜੀ ਕਾ ਮੈਂਤੇ, ਐਨਰਜੀ ਦੇ ਨਾਲ ਜ਼ੋਰ ਨਾਲ ਬ੍ਰੇਕ ਮਾਰੋ, ਕਦੀ ਵੀ ਨਹੀਂ ਜ਼ੋਰ ਨਾਲ ਬ੍ਰੇਕ ਮਾਰਨੀ, ਫਰੇਨਾਰੇ ਐਨਰਜੀ ਕਾ ਮੈਂਤੇ, ਕਦੀ ਵੀ ਨਹੀਂ, ਗਲਤ ਕਿਹਾ ਇਹਨੇ, ਇਹ ਹਮੇਸ਼ਾ ਹੀ ਗਲਤ ਹੈ। ਅੱਛਾ ਫਿਰ ਆ ਗਿਆ ਜੀ, ਇਨ ਕਾਜ਼ੋ ਦੀ ਪਿਓਜਾ ਓਕੋਰੇ ਉਤਿਲੀਜ਼ਾਰੇ, ਯੂਜ਼ ਕਰੋ ਦੁਰਾਂਤੇ ਲਾ ਮਾਰਚਾ, ਮਾਰਚੇ ਦੇ ਦੌਰਾਨ, ਮਾਰਚੇ ਦੇ ਡਰਾਈਵਿੰਗ ਦੇ ਦੌਰਾਨ ਕੀ ਯੂਜ਼ ਕਰੋ, ਲਾ ਸਿਨਲਸੀਓਨੇ ਲੂਮੀਨੋਜ਼ਾ ਦੀ ਪੈਰੀ ਕੋਲੋ, ਜਿਹਨੂੰ ਕਹਿੰਦੇ ਇਸ਼ਾਰਾ ਜਗਦਾ ਹੋਇਆ ਖਤਰੇ ਦਾ, ਯਾਨੀ ਕਿ ਕੁਆਤਰੋ ਫਰਿੱਚੇ, ਚਾਰੋਂ ਇੰਡੀਕੇਟਰ ਲੰਪੇ ਜਾਂਤੀ ਜਗਦੇ ਬੁਝਦੇ, ਸਿਮਲਤਾਨੀਆ ਮਿੰਤੇ ਇਕੱਠੇ, ਯਾਨੀ ਕਿ ਇੱਕੋ ਗੱਲ ਹੈ, ਕੁਆਤਰੋ ਫਰਿੱਚੇ ਜਗਾ ਦਿਓ, ਜਿਹੜਾ ਉਹ ਆਪਾਂ ਦਾ ਕਮਾਂਡੋ ਬਟਨ ਦੇਖਿਆ ਹੋਇਆ, ਸਾਰੇ ਜਗਾ ਦਿਓ। ਇਹ ਆਪਾਂ ਸਵਾਲ ਲਾਈਸੈਂਸ ਪੜ੍ਹਿਆ ਹੋਇਆ ਵੀ ਧੁੰਦ ਦੇ ਵਿੱਚ ਆਪਣਾ ਸਵਾਲ ਇੱਕ ਵੇਰੋ ਆਉਂਦਾ ਵੀ ਕੁਆਤਰੋ ਫਰਿੱਚੇ ਉਹ 'ਚ ਜਗਾ ਸਕਦੇ ਹਾਂ, ਉਹ ਵੀ ਜਦੋਂ ਆਪਾਂ ਨੂੰ ਰੋਡ ਦੇ ਉੱਪਰ ਗੱਡੀ ਖੜੀ ਕਰਨੀ ਪੈ ਜਾਵੇ ਨਾ, ਪਹਿਲੀ ਗੱਲ ਤਾਂ ਰੋਡ ਤੋਂ ਬਾਹਰ ਕੱਢੋ ਗੱਡੀ, ਪਰ ਮਤਲਬ ਯਾਦ ਰੱਖੋ ਵੀ ਧੁੰਦ ਦੇ ਵਿੱਚ ਕੁਆਤਰੋ ਫਰਿੱਚੇ ਦਾ ਸਵਾਲ ਆਉਂਦਾ, ਬਾਕੀ ਕੁਆਤਰੋ ਫਰਿੱਚੇ ਬਥੇਰੀ ਥਾਂ 'ਤੇ ਕਹਿੰਦਾ ਵੀ ਯੂਜ਼ ਕਰੋ, ਨਹੀਂ ਐਮਰਜੈਂਸੀ ਵਾਲਾ ਇੱਕ ਵਰਡ ਆਉਂਦਾ, ਐਮਰਜੈਂਸੀ 'ਚ ਯੂਜ਼ ਕਰਦੇ ਆਪਾਂ ਨੂੰ, ਬਾਕੀ ਕਿਤੇ ਵੀ ਤੁਹਾਨੂੰ ਪਤਾ ਹੀ ਇਸ ਗੱਲ ਦਾ। ਕੁਆਤਰੋ ਫਰਿੱਚੇ ਵਾਲਾ ਸਵਾਲ ਇੱਥੇ ਗਲਤ ਹੈ, ਮੀਂਹ 'ਚ ਨਹੀਂ। ਇਨ ਕਾਜ਼ੋ ਦੀ ਪਿਓਜਾ ਅਕੋਰੇ ਪ੍ਰੋਚ ਐਦਰੇ, ਕਿ ਅੱਗੇ ਵਧੋ, ਪ੍ਰੋਸੀਡ ਕਰੋ, ਦੀ ਨੋਰਮਾ ਆਮ ਤੌਰ 'ਤੇ ਕੌਣ ਪੈਦਾਲੇ ਦੈਲਾ ਫਰਿੱਚਿਓ ਨੇ, ਪੈਡਲ ਕਲੱਚ ਦਾ, ਕਲੱਚ ਜਿਹੜਾ ਹੁੰਦਾ ਆਬਾ ਸਾਹ ਤੋਂ ਥੱਲੇ ਕਰ ਦਿਓ, ਕਲੱਚ ਜਿਹੜਾ ਹੁੰਦਾ ਸਿਰਫ ਜਦੋਂ ਗੇਅਰ ਚੇਂਜ ਕਰਨਾ ਉਦੋਂ ਹੀ ਬਸ ਦੱਬੋ, ਜਿੱਦਾਂ ਹੀ ਗੇਅਰ ਪਾਇਆ ਤੇ ਹੌਲੀ ਹੌਲੀ ਛੱਡ ਦਿਓ ਉਹਨੂੰ, ਸਿਰਫ ਬਾਰ ਬਾਰ ਉਹਨੂੰ ਦੱਬਣਾ, ਨਹੀਂ ਤਾਂ ਉਹਦੀ ਕਲੱਚ ਪਲੇਟ ਵਗੈਰਾ ਖਰਾਬ, ਛੇਤੀ ਖਤਮ ਹੋ ਜਾਂਦਾ ਮਤਲਬ ਕਲੱਚ। ਤਾਂ ਪੈਦਾਲੇ ਫਰਿੱਚਿਓ ਨੇ ਤਾਂ ਸਾਨੂੰ ਪਤਾ ਹੀ ਆ, ਪੈਸੇ ਵੀ ਸਵਾਲ ਫਾਲਸ ਹੁੰਦੇ ਆ, ਉਹਨੂੰ ਵੀ ਥੱਲੇ ਦੱਬ ਦਿਓ, ਹੋਰ ਗੱਡੀ ਤੇਜ਼ ਹੋ ਜਾਣੀ, ਕੂਰਵਾ ਆ ਜਾਵੇ, ਉਤਰਾਈ ਆ ਜਾਵੇ, ਕਦੀ ਕਲੱਚ ਨਹੀਂ ਦੱਬਣਾ, ਇਸ ਗੱਲ ਦਾ ਧਿਆਨ ਰੱਖਣਾ, ਕੂਰਵੇ ਤੇ ਉਤਰਾਈ ਜਾਂ ਚੜ੍ਹਾਈ ਤੇ ਕਲੱਚ ਨਾ ਦੱਬੋ, ਤਾਂ ਉਹ ਗੱਡੀ ਜਾਂ ਤਾਂ ਜੇ ਚੜ੍ਹਾਈ ਤੇ ਤਾਂ ਬੈਕ ਮੁੜਨ ਲੱਗ ਸਕਦੀ ਹੈ, ਰੋਡ ਦੇ ਉੱਪਰ ਤੇਜ਼ ਹੋ ਜੂਗੀ, ਕੂਰਵੇ ਦੇ ਉੱਪਰ ਵੀ ਤੇਜ਼ ਜ਼ਿਆਦਾ ਹੋ ਜੂਗੀ, ਬਾਹਰ ਨੂੰ ਨਿਕਲ ਜੂਗੀ, ਤਾਂ ਕਲੱਚ ਨਹੀਂ ਦੱਬਣਾ, ਇਸ ਗੱਲ ਦਾ ਧਿਆਨ ਰੱਖ ਲਓ। ਫਰਿੱਚਿਓ ਨੇ ਆਬਾ ਸਾਹ ਤੋਂ ਨਹੀਂ ਕਰਨਾ, ਕਦੋਂ ਕਰਨਾ, ਸਿਰਫ ਜਦੋਂ ਗੇਅਰ ਚੇਂਜ ਕਰਨਾ, ਸਵਾਲ ਹੈ ਨਹੀਂ ਗਾ ਕਲੱਚ ਦਾ ਕੋਈ ਹੋਰ ਇਦਾਂ ਦਾ, ਤਾਂ ਤੁਹਾਨੂੰ ਪਤਾ ਹੀ ਹੈ ਫਰਿੱਚਿਓ ਨੇ ਦਾ ਫਾਲਸੋ। 822 ਨੰਬਰ ਹੋ ਗਿਆ ਜੀ, ਇੱਦਾਂ ਹੀ ਮੈਂ ਇੱਕ ਵਾਰ ਇਹ 24-25 ਤੱਕ ਲਗਾਤਾਰ ਚੱਲਦੇ ਆ। ਹੁਣ ਆ ਗਿਆ ਜੀ ਆਕੁਆ ਪਲਾਨਿੰਗ, ਜਿਹੜਾ ਬਹੁਤ ਕਈਆਂ ਨੂੰ ਨਹੀਂ ਸਮਝ ਆਉਂਦਾ, ਕਈਆਂ ਨੂੰ ਮਿੰਟ 'ਚ ਸਮਝ ਆ ਜਾਊਗਾ, ਚਲੋ ਦੇਖਦੇ ਹਾਂ ਹੁਣ ਤੁਹਾਨੂੰ ਕਿੱਦਾਂ ਆਉਂਦਾ। ਆਕੁਆ ਪਲਾਨਿੰਗ ਦੀ ਘਟਨਾ ਕੀ ਹੈ, ਜਿਹਨੂੰ ਆਪਾਂ ਫਿਨੋਮੈਨੋ ਕਹਿੰਦੇ ਹਾਂ, ਘਟਨਾ ਹੈ ਨਾ ਇਹ ਹੋਣਾ, ਆਕੁਆ ਪਲਾਨਿੰਗ ਹੋਣਾ, ਇਹ ਮਾੜੀ ਚੀਜ਼ ਹੈ ਆਕੁਆ ਪਲਾਨਿੰਗ ਹੋਣਾ। ਮਾੜੀ ਕਿੱਦਾਂ, ਜਦੋਂ ਪਾਣੀ ਦੇ ਉੱਪਰ ਆਪਾਂ ਤਿਲਕ ਜਾਂਦੇ ਹਾਂ ਨਾ, ਜੇ ਆਪਾਂ ਦੇਖੀਏ ਆਹ ਚੀਜ਼, ਜਿਹੜਾ ਜਿੱਦਾਂ ਹੁਣ ਪਾਣੀ ਖੜਾ ਹੈ ਰੋਡ ਦੇ ਉੱਪਰ, ਆਕੁਆ ਖੜਾ ਹੈ, ਤੇ ਜਦੋਂ ਪਿੱਛੋਂ ਗੱਡੀ ਆ ਰਹੀ ਹੈ ਤੇਜ਼ ਸਪੀਡ ਤੇ ਜਾਂ ਕਿੱਦਾਂ ਵੀ ਲਾ ਲਓ, ਤਾਂ ਰੋਡ ਦੇ ਟਾਇਰਾਂ ਦੇ ਤੇ ਸੜਕ ਦੇ ਵਿਚਾਲੇ ਵਿੱਚ ਪਾਣੀ ਆ ਗਿਆ, ਤਾਂ ਟੱਚ ਜਿਹੜਾ ਪਕੜ ਹੈ ਨਾ, ਅਦਰੈਂਸ ਹੈ ਜਿਹੜੀ, ਉਹ ਘਟ ਗਈ ਹੈ, ਕੰਟੈਕਟ ਹੁਣ ਕੰਟੈਕਟ ਘਟ ਗਿਆ ਕਿਉਂਕਿ ਵਿਚਾਲੇ ਪਾਣੀ ਆ ਗਿਆ, ਤਾਂ ਇਹ ਸ਼ਿਵੋਲਾਰੇ ਹੋ ਜਾਂਦੀ, ਤਿਲਕ ਜਾਂਦੀ ਗੱਡੀ ਉੱਪਰ, ਡੋਲ ਜੂਗੀ, ਤਿਲਕ ਵੀ ਸਕਦੀ ਹੈ, ਪਕੜ ਘਟ ਗਈ ਹੈ ਹੁਣ ਕਿਉਂਕਿ ਵਿਚਾਲੇ ਪਾਣੀ ਆ ਗਿਆ। ਇਹ ਘਟਨਾ ਮਾੜੀ ਹੈ, ਆਕੁਆ ਪਲਾਨਿੰਗ ਕਹਿੰਦੇ ਇਸ ਚੀਜ਼ ਨੂੰ, ਪਾਣੀ ਦੇ ਉੱਪਰ ਗੱਡੀ ਦਾ ਤਿਲਕ ਜਾਣਾ, ਸ਼ਿਵ ਬੁਲਾਰੇ ਹੋ ਜਾਣਾ, ਇਸ ਚੀਜ਼ ਨੂੰ ਕਹਿੰਦੇ ਆਕੁਆ ਪਲਾਨਿੰਗ, ਇਹ ਮਾੜੀ ਹੈ। ਫਿਰ ਕਿਹਨਾਂ ਗੱਡੀਆਂ ਨੂੰ ਜ਼ਿਆਦਾ ਮਹਿਸੂਸ ਹੁੰਦੀ ਹੈ, ਜੇ ਹਲਕੀ ਗੱਡੀ ਹੋਵੇ ਉਹ ਵੀ ਡੋਲ ਜੂਗੀ, ਹਲਕੀ ਗੱਡੀ ਤੇਜ਼ ਸਪੀਡ 'ਤੇ ਹੈ ਤਾਂ ਵੀ ਡੋਲ ਜੂਗੀ, ਅਤੇ ਜੇ ਟਾਇਰ ਕਸੇ ਹੋਏ ਹੈ ਤਾਂ ਵੀ ਡੋਲ ਜੂਗੀ, ਕਿਉਂਕਿ ਉਹ ਜਮੇ ਪਕੜ ਘਟ, ਪਹਿਲਾਂ ਹੀ ਪਾਣੀ ਵਿਚਾਲੇ ਆ, ਉੱਪਰੋਂ ਟਾਇਰ ਵੀ ਕਸੇ ਹੋਏ ਹੈ, ਉੱਪਰੋਂ ਤੇਜ਼ ਵੀ ਸਪੀਡ ਹੈ, ਉੱਪਰੋਂ ਹਲਕੀ ਵੀ ਹੈ ਗੱਡੀ, ਤਾਂ ਇਹਨਾਂ ਨੂੰ ਜ਼ਿਆਦਾ ਮਹਿਸੂਸ ਹੁੰਦੀ ਹੈ। ਅਤੇ ਜੇ ਅੱਛਾ ਜੇ ਟਾਇਰ ਨਵੇਂ ਹੈ, ਜਮਾਂ ਨਵੇਂ ਟਾਇਰ ਹੈ, ਤਾਂ ਫਿਰ ਤਾਂ ਪਕੜ, ਕਿਉਂਕਿ ਉਹਨਾਂ ਦੇ ਵਿਚਾਲੇ ਜਗ੍ਹਾ ਹੁੰਦੀ ਹੈ, ਜਿਹੜੇ 32 ਸਤਰਾਦਾ ਕਹਿੰਦੇ ਨੇ ਨਾ, ਜਿੱਦਾਂ ਆਹ ਦੇਖੋ ਇਹਦੇ ਵਿਚਾਲੇ, ਉਹਨੂੰ ਕਹਿੰਦੇ ਦਰੇਨਾਰੇ ਲਾ ਕੁਆ, ਡਰੇਨ ਕਰ ਦਿੰਦੇ, ਪਾਣੀ ਬਾਹਰ ਨਿਕਲ ਜਾਂਦਾ, ਪਕੜ ਬਣੀ ਰਹਿੰਦੀ ਹੈ, ਜੇ ਟਾਇਰ ਘਸ ਗਏ ਤਾਂ ਵਿਚਾਲੇ ਪਾਣੀ ਕਿੱਧਰ ਜਾਊਗਾ। ਤਾਂ ਇਹ ਅਲੱਗ ਅਲੱਗ ਤਰੀਕੇ ਦੇ ਡਿਜ਼ਾਇਨੀਆਂ ਹੁੰਦੇ 32 ਸਤਰਾਦਾ, ਇਹ ਹੈਗੇ ਬਰਫ਼ ਵਾਲੇ ਟਾਇਰ, ਜੇ ਤੁਸੀਂ ਦੇਖਣਾ ਹੋਵੇ ਆਹ ਧਾਰੀਆਂ ਜੀ ਜਿਹੜੀਆਂ ਬਣੀਆਂ, ਇਹ ਬਰਫ਼ ਵਾਲੇ ਟਾਇਰ ਹੁੰਦੇ ਆ, ਇਹਨਾਂ ਨੂੰ ਕਹਿੰਦੇ ਆ ਕੀ ਕਹਿੰਦੇ, ਪਿਨਮਾਤਸ਼ੀ ਇਨਵਰਨਾਲੀ, ਇੱਦਾਂ ਦੇ ਹੁੰਦੇ ਇਹ। ਅਤੇ ਇਹਨਾਂ ਦਾ ਡਿਜ਼ਾਇਨ ਡਿਪੈਂਡ ਕਰਦਾ, ਇਹ ਹੁਣ ਬਰਫ਼ ਵਾਸਤੇ ਹੋ ਗਏ, ਕਈ ਪਾਣੀ ਵੀ ਵਿੱਚੋਂ ਨਿਕਲ ਜਾਊਗਾ, ਚਲੋ ਇਹ ਤਾਂ ਜ਼ਿਆਦਾ ਨਾ ਜਾਈਏ ਆਪਾਂ ਗੱਲ। ਤਾਂ ਜੇ ਟਾਇਰ ਕਸੇ ਹੋਏ ਤਾਂ ਵੀ ਆਪਾਂ ਨੂੰ ਜ਼ਿਆਦਾ ਮਹਿਸੂਸ ਹੋਊਗਾ ਆਕੁਆ ਪਲਾਨਿੰਗ ਦੀ ਘਟਨਾ, ਠੀਕ ਹੈ ਜੀ। ਅੱਛਾ ਇੱਕ ਸਵਾਲ ਇਹ ਵੀ ਹੈ, ਆਪਾਂ ਕਹਿੰਦੇ ਤੇਜ਼ ਸਪੀਡ 'ਤੇ ਮਹਿਸੂਸ ਹੁੰਦਾ ਹੈ ਅਤੇ ਹੌਲੀ ਸਪੀਡ 'ਤੇ ਮਹਿਸੂਸ ਨਹੀਂ ਹੁੰਦਾ, ਹੌਲੀ ਸਪੀਡ 'ਤੇ ਆਪਾਂ ਆਰਾਮ ਨਾਲ ਚੱਲ ਜਾਂਗੇ, ਨਹੀਂ ਮਹਿਸੂਸ ਹੋਊਗਾ। ਤਾਂ ਆਹ ਦੇਖੋ ਜਿੱਦਾਂ ਸੁੱਕੀ ਸਪੇਸ ਆ, ਪੂਰਾ ਟੱਚ ਹੈਗਾ ਥੱਲੇ, ਦੇਖੋ ਪੂਰਾ ਟੱਚ ਕਰ ਰਿਹਾ, ਅਤੇ ਪਰ ਜੇ ਪਾਣੀ ਆ ਗਿਆ ਤਾਂ ਵਿੱਚ ਪਾਣੀ ਥੋੜ੍ਹਾ ਜਿਹਾ ਵਿੱਚ ਆਉਣ ਲੱਗ ਗਿਆ ਹੈ ਨਾ,
ਜੇ ਤੇਜ਼ ਸਪੀਡ ਤੇ ਆ ਤਾਂ ਪਾਣੀ ਨਾਲ ਹੋਰ ਘੁੰਮਣ ਲੱਗ ਪੈਣਾ, ਉੱਪਰ ਵੀ ਪਾਣੀ ਥੱਲੇ ਵੀ ਪਾਣੀ। ਆ ਦੇਖੋ ਕਿੰਨਾ ਜ਼ਿਆਦਾ, ਜ਼ਿਆਦਾ ਹਾਈ ਸਪੀਡ ਹੋ ਗਈ ਤਾਂ ਪੂਰਾ ਪਾਣੀ ਆ ਗਿਆ, ਤਾਂ ਹੁਣ ਤਿਲਕਣੀ ਹੈ ਗੱਡੀ ਉੱਪਰ, ਸ਼ਿਵ ਉਲਾਰੀ ਹੋਣੀ ਹੋਣੀ ਹੈ। ਤਾਂ ਤੇਜ਼ ਸਪੀਡ ਨਹੀਂ ਹੋਣੀ, ਜਦੋਂ ਵੀ ਪਾਣੀ ਖੜਾ ਹੋਵੇ ਤਾਂ ਨਹੀਂ ਹੋਣਾ ਚਾਹੀਦਾ। ਤਾਂ ਇੱਕ ਇਹਦੇ ਵਿੱਚ ਸਵਾਲ ਆਉਣਾ, ਜੇ ਤੁਹਾਨੂੰ ਲੱਗ ਜੇ ਪਤਾ, ਆਹ ਫੋਟੋ ਨੀ ਗੀ, ਜੇ ਮੰਨ ਲਓ ਰੋਡ ਕਿੱਦਾਂ ਦਾ ਹੈਗਾ, ਚਲ ਬਾਅਦ ਚ ਦੇਖਦੇ। ਚਲੋ ਜੀ ਸਵਾਲ ਸ਼ੁਰੂ ਕਰਦੇ ਆਪਾਂ ਇਹਦੇ, ਆਕੁਆ ਪਲਾਨਿੰਗ ਦੇ, ਠੀਕ ਹੈ ਨਾ। ਸਮਝ ਗਏ, ਇਹ ਮਾੜੀ ਚੀਜ਼ ਹੈ, ਇਹ ਹੌਲੀ ਸਪੀਡ ਤੇ ਨਹੀਂ ਪਤਾ ਲੱਗਦੀ। ਹੌਲੀ ਸਪੀਡ ਤੇ ਤਾਂ ਪਤਾ ਲੱਗੂਗੀ ਜੇ ਟਾਇਰ ਕਸੇ ਹੋਏ, ਤਾਂ ਹੌਲੀ ਤੇ ਵੀ ਤੁਹਾਨੂੰ ਪਤਾ ਲੱਗ ਜੂਗਾ ਕਿਉਂਕਿ ਫੇਰ ਵੀ ਤਿਲਕ ਜਾਣਾ ਹੈ। ਤਾਂ ਸ਼ੁਰੂ ਕਰਦੇ ਹਾਂ, ਇਲ ਫੈਨੋਮੈਨੋ ਦੈਲ ਆਕੁਆ ਪਲਾਨਿੰਗ, ਆਕੁਆ ਪਲਾਨਿੰਗ ਦੀ ਘਟਨਾ, ਯਾਨੀ ਕਿ ਪਾਣੀ ਤੇ ਤਿਲਕਣ ਦੀ ਘਟਨਾ ਜਿਹੜੀ ਹੈ, ਕੀ ਕਰਦੀ ਹੈ? ਸ਼ਿਵੋਲਾਰੇ, ਸ਼ਿਵਲੋ ਹੋ ਜਾਂਦੇ, ਤਿਲਕ ਜਾਂਦੇ ਆ ਲੇਰ ਵੋਤੇ, ਟਾਇਰ ਤਿਲਕ ਜਾਂਦੇ ਆ। ਕਿੱਥੇ ਤਿਲਕਦੇ ਆ? ਸੁਲ ਸਤਰਾਤੋ ਦੀ ਆਕੁਆ, ਸੁਲੋ ਉੱਪਰ, ਸਤਰਾਤੋ ਸਤਾ, ਸਤਾ ਸਮਝਦੇ ਨਾ, ਉੱਪਰਲੀ ਉੱਪਰਲੀ ਪਰਤ ਦੀ ਆਕੁਆ, ਪਾਣੀ ਦੀ ਪਰਤ ਦੇ ਉੱਪਰ ਟਾਇਰ ਸ਼ਿਵੋਲਾਰੇ ਹੋ ਜਾਂਦੇ ਆ, ਤਿਲਕ ਜਾਂਦੇ ਆ ਆਕੁਆ ਪਲਾਨਿੰਗ ਦੀ ਘਟਨਾ ਦੇ ਨਾਲ। ਬਿਲਕੁਲ ਹੋ ਜਾਂਦਾ, ਤਿਲਕਦੇ ਆ। ਤਾਂ ਕਰਕੇ ਸਾਨੂੰ ਹੌਲੀ ਹੋਣਾ ਚਾਹੀਦਾ। ਹੁਣ ਫੈਨੋਮੈਨੋ ਦੈਲ ਆਕੁਆ ਪਲਾਨਿੰਗ, ਪਾਣੀ ਤੇ ਤਿਲਕਣ ਦੀ ਜਿਹੜੀ ਘਟਨਾ ਹੈ, ਇਨੀਸ਼ੀਆ ਸ਼ੁਰੂ ਕਦੋਂ ਹੁੰਦੀ ਹੈ? ਆ ਵੈਲੋਚੀਤਾ ਪਿਊ ਬਾਸਾ, ਹੌਲੀ ਸਪੀਡ ਤੇ ਵੀ ਹੋ ਜਾਂਦੀ। ਪਹਿਲਾਂ ਤਾਂ ਆਪਾਂ ਕਿਹਾ ਵੀ ਤੇਜ਼ ਸਪੀਡ ਤੇ ਹੁੰਦੀ ਹੈ, ਕਹਿੰਦਾ ਹੌਲੀ ਸਪੀਡ ਤੇ। ਕਹਿੰਦਾ ਸ਼ੁਰੂ ਹੋ ਜਾਂਦੀ ਹੈ ਵੈਲੋਚੀਤਾ ਪਿਊ ਬਾਸਾ, ਪਰ ਸੇ ਇਲ ਪਨਿਊਮਾਤੀਕੋ, ਯਾਨੀ ਕਿ ਟਾਇਰ ਐਮੋਲ ਤੋਂ ਕੰਜ਼ੂਮਾ ਤੋਂ ਬਿਲਕੁਲ ਕਸੇ ਹੋਏ ਆ। ਬਾਤੀ ਇਸ ਤਰ੍ਹਾਂ ਦਾ ਹੈ ਹੀ ਨਹੀਂ ਗੇ, ਪਾਣੀ ਨਿਕਲਣ ਨੂੰ ਜਗ੍ਹਾ ਹੀ ਨਹੀਂ ਹੈਗੀ, ਨਹੀਂ ਤਾਂ ਉਹ ਧਾਰੀਆਂ ਜਿਹੇ ਚੋਂ ਨਿਕਲ ਜਾਣੀ ਸੀ ਗੁੱਡੀਆਂ ਚੋਂ। ਪਰ ਜੇ ਬਹੁਤ ਮੁੱਲ ਤੋਂ ਕੰਜ਼ੂਮਾ ਤੋਂ ਟਾਇਰ ਹੈਗੇ ਨਾ ਕਸੇ ਹੋਏ ਆ, ਤਾਂ ਹੌਲੀ ਸਪੀਡ ਤੇ ਵੀ ਉਹ ਸ਼ੁਰੂ ਹੋ ਜਾਂਦੀ ਹੈ, ਬਿਲਕੁਲ ਹੋ ਜਾਂਦੀ ਹੈ। ਆਪਾਂ ਪੜਿਆ ਜੇ ਟਾਇਰ ਕਸੇ ਹੋਏ ਆ ਤਾਂ ਫਿਰ ਹੌਲੀ ਤੇ ਵੀ ਪਤਾ ਲੱਗ ਜਾਣਾ। ਬਾਕੀ ਉਹਦਾ ਤੇਜ਼ ਸਪੀਡ ਤੇ ਆਕੁਆ ਪਲਾਨਿੰਗ ਜ਼ਿਆਦਾ ਹੁੰਦੀ, ਤਿਲਕਦਾ ਜ਼ਿਆਦਾ ਹੈ। ਫੈਨੋਮੈਨੋ ਦੈਲ ਆਕੁਆ ਪਲਾਨਿੰਗ, ਪਾਣੀ ਤੇ ਤਿਲਕਣ ਦੀ ਘਟਨਾ, ਸੀ ਵੈਰੀਫਿਕਾ, ਇੱਥੇ ਵੈਰੀਫਾਈ ਹੁੰਦੀ, ਜਾਂਚ ਹੁੰਦੀ ਹੈ, ਮੈਂ ਇਹਨੂੰ ਮਹਿਸੂਸ ਕਰਨਾ ਬੋਲੂੰਗਾ। ਮਹਿਸੂਸ ਹੋਊਗੀ, ਤੁਸੀਂ ਗੱਡੀ 'ਚ ਜਾਂਦੇ ਪਏ ਹੈ, ਤੁਹਾਨੂੰ ਮਹਿਸੂਸ ਕਦੋਂ ਹੋਊਗਾ? ਪਿਊ ਫਾਚਿਲ ਮੈਂਤੇ, ਸੌਖੀ ਮਹਿਸੂਸ ਹੋਜੂਗੀ ਤੁਹਾਨੂੰ, ਮਤਲਬ ਪਤਾ ਲੱਗ ਜੂਗਾ ਸੌਖਾ ਹੀ। ਇਸ ਸਵਾਲ ਨੂੰ ਇੱਦਾਂ ਪੜ੍ਹਨਾ, ਉਹ ਨਹੀਂ ਗਾ ਫਾਚੀ ਲੇ, ਜਿਹੜਾ ਆਪਾਂ ਪਿਛਲਾ ਚੈਪਟਰ ਪੜ੍ਹਿਆ ਸੀ ਵੀ ਫਾਚੀ ਲੇ ਹੈ। ਇਹ ਆਕੁਆ ਪਲਾਨਿੰਗ 'ਚ ਹੈਗਾ, ਕਿੱਦਾਂ ਮਹਿਸੂਸ ਹੋਊਗੀ ਆਪਾਂ ਨੂੰ ਪਤਾ, ਜੇ ਟਾਇਰ ਕਸਿਆ ਤਾਂ ਵੀ ਪਤਾ ਸਾਨੂੰ ਸੌਖਾ ਲੱਗ ਜੂਗਾ ਵੀ ਤਿਲਕ ਗਈ ਹੈ, ਅਤੇ ਜੇ ਹੈਗੇ ਹੈ ਹਾਈ ਸਪੀਡ ਹੈ ਤਾਂ ਵੀ, ਹਲਕੀਆਂ ਗੱਡੀਆਂ ਤਾਂ ਵੀ। ਤਾਂ ਵੈਰੀਫਾਈ ਹੁੰਦਾ ਪਿਊ ਫਾਚਿਲ ਮੈਂਤੇ ਨਾਈ ਵੀਕੋਲੀ ਪਿਊ ਲੇਜੇਰੀ, ਹਲਕੀਆਂ ਗੱਡੀਆਂ ਵਿੱਚ ਪਿਊ ਫਾਚਿਲ ਮੈਂਤੇ ਵੈਰੀਫਾਈ ਹੁੰਦਾ, ਮਹਿਸੂਸ ਹੋ ਜਾਂਦਾ ਹੈ, ਬਹੁਤ ਛੇਤੀ ਬਹੁਤ ਸੌਖਾ ਮਹਿਸੂਸ ਹੋ ਜਾਂਦਾ, ਹਲਕੀ ਗੱਡੀਆਂ ਬਿਲਕੁਲ ਉਹ ਡੋਲੂਗੀਆਂ। ਸਹੀ ਗੱਲ ਹੈ, ਤਿੰਨੋ ਹੀ ਸਵਾਲ ਵੇਰੋ ਐਕੁਆ ਪਲਾਨਿੰਗ ਦੇ। ਪਰ ਹੁਣ ਆਪਾਂ ਪੜ੍ਹ ਲੈਂਦੇ ਹਾਂ, ਫਾਲਸੂ ਵੀ ਇੱਦਾਂ ਯਾਦ ਕਰ ਲਏ ਤੁਸੀਂ, ਪਿਊ ਫਾਚਿਲ ਮੈਂਤੇ ਜੋ ਵੀ ਹੈਗਾ। ਫੈਨੋਮੈਨੋ ਦੈਲ ਆਕੁਆ ਪਲਾਨਿੰਗ, ਪਾਣੀ ਤੇ ਤਿਲ ਤਿੰਨ ਘਟਨਾ, ਸੀ ਵੈਰੀਫਿਕਾ ਪਿਊ ਫਾਚਿਲ ਮੈਂਤੇ, ਇਹ ਸੌਖੀ ਪਤਾ ਲੱਗਦੀ ਹੈ। ਆ ਬਾਸਾ ਵੈਲੋਚੀਤਾ, ਹੌਲੀ ਸਪੀਡ ਤੇ, ਆਪਾਂ ਪਹਿਲਾਂ ਪੜਿਆ ਸੀ ਹੌਲੀ ਸਪੀਡ ਤੇ ਨਹੀਂ, ਤੇਜ਼ ਸਪੀਡ ਤੇ ਗੱਡੀ ਤਿਲਕੂਗੀ। ਤੇ ਇਹ ਤਾਂ ਸਵਾਲ ਇੱਥੋਂ ਗਲਤ ਸੀਗਾ, ਹਾਈ ਸਪੀਡ ਤੇ ਪਤਾ ਲੱਗਦਾ। ਪਰ ਇਹ ਕਿਉਂ ਵੇਰੋ ਹੈ? ਜੇ ਟਾਇਰ ਬੋਲਟ ਘਸੇ ਹੋਏ ਆ, ਫਿਰ ਹੌਲੀ ਸਪੀਡ ਤੇ ਵੀ ਸਾਨੂੰ ਪਤਾ ਲੱਗ ਜਾਊਗਾ ਗੱਡੀ ਤਿਲਕ ਜਾਊਗੀ, ਠੀਕ ਹੈ ਨਾ। ਤੁਸੀਂ ਨੋਰਮਲ ਲਾ ਲਓ, ਚੱਪਲਾਂ ਪਾਈਆਂ ਹੋਈਆਂ ਜਿਹਦੇ ਥੱਲੇ ਘਸੀਆਂ ਹੋਈਆਂ, ਤਾਂ ਉਹ ਬੰਦਾ ਛੇਤੀ ਬਰਫ਼ ਦੇ ਉੱਪਰ ਬਾਹਰ ਚੱਲ ਕੇ ਤਾਂ ਤਿਲਕ ਜਾਊਗੇ ਤੁਸੀਂ। ਤੇ ਜੇ ਤੁਸੀਂ ਨਵੀਆਂ ਚੱਪਲਾਂ ਵਧੀਆ ਜਾਂ ਥੱਲੇ ਕੁਛ ਲੱਗੀਆਂ ਹੋਈਆਂ, ਤਾਂ ਉਹ ਘੱਟ ਮਹਿਸੂਸ ਹੋਊਗੀ, ਬੰਦਾ ਭਾਰਾ ਤਾਂ ਉਹ ਤਾਂ ਚਲੋ ਫਿਰ ਉਹ ਵੀ ਤਿਲਕ ਸਕਦਾ, ਚਲੋ ਛੱਡੋ। ਤਾਂ ਹੌਲੀ ਸਪੀਡ ਤੇ ਮਹਿਸੂਸ ਹੁੰਦੀ ਹੈ, ਨਹੀਂ ਗਲਤ। ਇਹਨੂੰ ਵੀ ਮੈਂ ਰਿਪੀਟ ਕਰ ਦੂੰਗਾ ਜੇ ਤੁਹਾਨੂੰ ਲੱਗਦਾ ਹੋਇਆ ਵੀ ਨਹੀਂ ਸਮਝਿਆ। ਫੈਨੋਮੈਨੋ ਦੀ ਆਕੁਆ ਪਲਾਨਿੰਗ, ਇਹਦੇ ਇੰਨੇ ਵਰਡ ਦਾ ਮਤਲਬ ਹੈ ਪਾਣੀ ਤੇ ਤਿਲਕਣਾ, ਉਹ ਜਿਹੜਾ ਤਿਲਕਣਾ ਰਿਦੂਸ਼ੇ ਘੱਟ ਜਾਂਦਾ, ਕਦੋਂ ਘਟੂਗਾ? ਜੇ ਮਤਲਬ ਅੱਛਾ, ਇਹ ਹੋਰ ਸਵਾਲ ਹੈ, ਫੈਨੋਮੈਨੋ ਦਾ ਆਕੁਆ ਪਲਾਨਿੰਗ ਰਿਦੂਸ਼ੇ ਲੋ ਸਬੰਧਾ ਮੈਂਤੋ ਤਿਲ ਵੀਕਲ, ਰਿਦੂਸ਼ੇ ਘੱਟ ਜਾਂਦਾ ਸਬੰਧਾ ਮੈਂਤੋ ਡੋਲਣਾ। ਜੇ ਆਕੁਆ ਪਲਾਨਿੰਗ ਹੋਊਗਾ, ਤਿਲਕੂਗਾ, ਤਿਲਕੂਗਾ ਤਾਂ ਡੋਲੂਗਾ ਵੀ, ਜਿਹੜਾ ਤਿਲਕੂਗਾ ਤਾਂ ਡੋਲੂਗਾ ਵੀ ਨਾ। ਇਹ ਕਹਿੰਦਾ ਫੈਨੋਮੈਨੋ ਦੈਲ ਆਕੁਆ ਪਲਾਨਿੰਗ, ਪਾਣੀ ਤੇ ਤਿਲਕਣ ਦੀ ਘਟਨਾ ਘਟਾ ਦਿੰਦੀ ਹੈ ਸਬੰਧਾ ਮੈਂਤੋ ਡੋਲਣਾ, ਨਹੀਂ ਡੋਲੂਗਾ ਵੀ ਜ਼ਿਆਦਾ, ਜਦੋਂ ਤਿਲਕੂਗਾ ਤਾਂ ਡੋਲੂਗਾ ਵੀ, ਇਹ ਕਹਿੰਦਾ ਘਟਾ ਦਿੰਦਾ ਡੋਲਣਾ, ਗਲਤ। ਅੱਛਾ ਇੱਕ ਸੀਗਾ ਜੀ, ਜੇ ਕਰੇ ਜਾਤਾ ਫੋਰਤੇ ਪੈਂਦੈਂਸਾ ਲਾਤੇਰਾਲੇ ਹੋਵੇ, ਫੋਰਤੇ ਪੈਂਦੈਂਸਾ ਲਾਤੇਰਾਲੇ ਮਤਲਬ ਕਹਿਣ ਦਾ ਢਾਲ ਸਾਈਡਾਂ ਤੋਂ ਜ਼ਿਆਦਾ ਹੋਵੇ। ਇੱਥੇ ਇੱਕ ਫੋਟੋ ਸੀਗੀ, ਢਾਲ ਸਾਈਡ ਤੇ ਜ਼ਿਆਦਾ ਹੈਗੀ ਹੈ, ਇਹ ਆਹ ਰੋਡ ਦੇਖ ਲਓ ਤੁਸੀਂ, ਜੇ ਤੁਹਾਨੂੰ ਦੇਖਦਾ ਪਿਆ ਸਹੀ। ਹੁਣ ਸਾਈਡ ਤੋਂ ਜਿਹੜੀ ਪੈਂਦੈਂਸਾ ਲਾਤੇਰਾਲੇ, ਢਾਲ ਸਾਈਡ ਤੋਂ
ज्यादा है ना तो पानी सारा निकल जूगा इधर नू, जो दूजे पासे भी इदा ही होवे तो पानी उपर खड़ना ही नहीं गा, इतने होगी इन्होंने गड्डियों महसूस होगी, जिन्ना मर्जी मीह पई जाए पानी तो थले आई जाना है, उपर है ही नहीं। तो एक्वा प्लानिंग इन्हों नहीं होगी। क्यों नहीं होगी? क्योंकि फोरते पेंडेंसा लतराले है, सैड तो ढाल ज्यादा है, तो इस करके इन्हों घट महसूस होगी। ये कहता इतने ज्यादा होगी नहीं, जो आसो पासो उच्चा हो जिदा कुनेता होंगी है, कुनेता सवाल भी आया से एक्वा प्लानिंग का, कुनेता हो सकती क्योंकि आसो पासो पानी सारा उच्च कट्ठा हो जाता है तो एक्वा प्लानिंग हो जूगी, गड्डी थलक जूगी। तो यह सवाल तुसी जे हुण समझ गए, फिनोमेनो डेल एक्वा प्लानिंग उमेंता हुंदी बद्दी है, किथे बद्दी है? करे जाते फोरते पेंडेंसा लतराले, सैडा ते ढाल हैगी आ, पानी उधर निकल जूगा, उच्च बधूगी थोड़ी, उच्च तां घटणी है तिलकण। हुण कहिंदा जी फिनोमेनो डेल एक्वा प्लानिंग उमेंता बधा दिंदी है अदरेंसा, पकड़ बध जांदी है, तिलकण दी घटना नाल बध जांदी है पकड़ सुलफोंदो सरदाले, पकड़ तां घटी है, इह कहिंदा बध जांदी अदरेंसा घटी है, जिन्हों अदरेंसा नूं आपां कॉन्टैक्ट भी तो कह सकते ना, पकड़ है तो कॉन्टैक्ट भी टच हो गया, फरा प्न्यूमातिशी ए असफाल्तो, असफाल्तो मतलब लोक वाली सड़क, कॉन्टैक्ट फरा प्न्यूमातिशी ए असफाल्तो, जिहड़ा उहनां दे विच कॉन्टैक्ट है ना टायरां ते सड़क दे विच, उहनूं उह घट जांदा है, ए की कहिंदा है रफ फोर्सा वधा दिंदा है, जिहनूं उमेंता कहता ना वधाउणा, रफ फोर्सा फोर्सा कर दिंदा, ताकत वध जांदी है, घटदी है उह तां। ਇਹ ਕਹਿੰਦਾ ਜੀ ਆਹ ਵਰਡ ਪੜਿਆ ਸੀ ਉਮੈਂਤਾ ਹੋ ਜਾਂਦੀ ਹੈ ਅਦਰੈਂਸਾ, ਅਦਰੈਂਸਾ ਉਮੈਂਤਾ ਨਹੀਂ ਹੁੰਦੀ, ਘਟਦੀ ਹੈ, ਪਕੜ ਘਟਦੀ, ਤਾਂ ਹੀ ਤਾਂ ਤਿਲਕਣਾ ਹੈ। ਇਹ ਕਹਿੰਦਾ ਉਮੈਂਤਾ ਹੋ ਜਾਂਦੀ ਹੈ। ਫੈਨੋਮੈਨੋ ਦਾ ਲਾਕੋ ਪਲਾਨਿੰਗ ਰਫ ਫੋਰਸਾ ਵਧਾ ਦਿੰਦਾ ਹੈ, ਕੰਟੈਕਟ ਵਧਾਉਂਦਾ ਨਹੀਂ ਘਟਾਉਂਦਾ ਹੈ। ਅੱਛਾ ਜੇ ਆਪਾਂ ਕਹਿੰਦੇ ਟਾਇਰ ਨਵੇਂ ਹੋਊਗੇ, ਗੁੱਡੀਆਂ ਵਧੀਆ ਹੋਊਗੀਆਂ, ਸਪੈਸ਼ਲ ਪਾਣੀ ਵਾਲੀਆਂ ਹੀ ਹੋਊਗੀਆਂ ਮੰਨ ਲਓ, ਤਾਂ ਉਹਦਾ ਤਾਂ ਵਧੀਆ ਹੈ, ਉਸ ਚੀਜ਼ ਤੇ ਡਿਪੈਂਡ ਕਰਦਾ ਹੀ ਹੈ ਨਾ ਗੁੱਡੀਆਂ ਘਸੀਆਂ ਕਿ ਵਧੀਆ। ਫੈਨੋਮੈਨੋ ਦੈਲ ਆਕੁਆ ਪਲਾਨਿੰਗ ਪਾਣੀ ਤੇ ਤਿਲਕਣ ਦੀ ਘਟਨਾ ਨੋਨ ਡਿਪੈਂਡੇ ਨਹੀਂ ਡਿਪੈਂਡ ਕਰਦੀ ਹੈ ਦਲੋ, ਕਿਸ ਤੇ ਡਿਪੈਂਡ ਨਹੀਂ ਕਰਦੀ ਹੈ? ਸਪੈਸੋਰੇ ਹੁੰਦੀ ਮੋਟਾਈ, ਇਹ ਦਲ ਡਿਜ਼ੈਨੀਓ ਡਿਜ਼ਾਈਨ ਦਲ ਬਾਤੀ ਤਰ੍ਹਾਂ ਦਾ, ਗੁੱਡੀਆਂ ਦੇ ਡਿਜ਼ਾਈਨ ਤੇ ਡਿਪੈਂਡ ਨਹੀਂ ਕਰਦੀ ਹੈ। ਤਾਂ ਆਪਾਂ ਪੜ੍ਹਿਆ ਹੋਇਆ ਦੇਖੋ, ਬਰਫ਼ ਵਾਲੇ ਟਾਇਰ ਅਲੱਗ ਤਰ੍ਹਾਂ ਦੇ ਹੁੰਦੇ ਆ, ਰੇਤੇ ਵਾਲੇ ਅਲੱਗ ਤਰ੍ਹਾਂ ਦੇ ਹੁੰਦੇ ਆ, ਪਾਣੀ 'ਚ ਵਾਲੇ ਤਾਂ ਅਲੱਗ ਅਲੱਗ ਤਰ੍ਹਾਂ ਦੇ ਡਿਜ਼ਾਈਨ ਹੁੰਦੇ, ਉਸ ਤੇ ਡਿਪੈਂਡ ਤਾਂ ਕਰਦੀ ਹੈ ਨਾ। ਉਹ ਕਹਿੰਦਾ ਨਾ ਇਹਦੇ ਡਿਜ਼ਾਈਨ ਤੇ ਨਾ ਇਹਦੀ ਮੋਟਾਈ ਤੇ, ਹੁਣ ਜਦੋਂ ਘਸੀ ਜਾਣੇ ਤਾਂ ਇਹਦੀ ਮੋਟਾਈ ਖਤਮ ਹੋ ਜਿਹੜੀ ਵੱਧ ਇਸ ਤਰ੍ਹਾਂ ਦੀ, ਉਹ ਕਹਿੰਦਾ ਡਿਪੈਂਡ ਨਹੀਂ ਕਰਦੀ, ਤਾਂ ਇਹ ਹੋ ਗਿਆ ਗਲਤ। ਤਾਂ ਇਹ ਆਪਣਾ ਐਕਵਾ ਪਲਾਨਿੰਗ ਹੋ ਗਿਆ ਪੂਰਾ। ਤਾਂ ਇਹਦੇ ਤੁਹਾਨੂੰ ਵੈਸੇ ਵੀ ਯਾਦ ਹੋ ਗਿਆ ਵੀ ਤਿੰਨ ਹੈਗੇ ਸਵਾਲ, ਤਾਂ ਆਪਾਂ ਇਹਨੂੰ ਸ਼ੋਰਟਕੱਟ 'ਚ ਇਹੀ ਪੜ੍ਹਦੇ ਹਾਂ ਕਿਉਂਕਿ ਇਹ ਭੁਲੇਖਾ ਪੈਂਦਾ। ਫੈਨੋਮੈਨੋ ਦਾ ਐਕਵਾ ਪਲਾਨਿੰਗ ਨੋਨ ਡਿਪੈਂਡ ਨਹੀਂ ਡਿਪੈਂਡ ਕਰਦੀ ਸਪੈਸੋਰੇ ਬੱਤੀ ਸਰਾਦਾ ਦੇ, ਨਹੀਂ ਬੱਤੀ ਸਰਾਦਾ ਤੇ ਤਾਂ ਹਰ ਚੀਜ਼ ਡਿਪੈਂਡ ਕਰਦੀ ਹੈ, ਗੁੱਡੀਆਂ ਹਮੇਸ਼ਾ ਵਧੀਆ ਹੋਣੀ ਚਾਹੀਦੀ, ਜੇ ਵਧੀਆ ਨਵੀਆਂ ਹੈ ਤਾਂ ਪਕੜ ਜ਼ਿਆਦਾ ਹੋਊਗੀ, ਜੇ ਕਸੀਆਂ ਤਾਂ ਪਕੜ ਘੱਟ ਹੋਊਗੀ, ਚਾਹੇ ਪਾਣੀ ਹੋਵੇ ਚਾਹੇ ਨਾ ਵੀ ਹੋਵੇ। ਫੈਨੋਮੈਨੋ ਦਾ ਐਕਵਾ ਪਲਾਨਿੰਗ ਇਨੀਸ਼ੀਆ ਹੁੰਦਾ ਹੈ ਵੈਲੋਸੀਤਾ ਬਾਸਾ ਤੇ, ਤਾਂ ਤੁਸੀਂ ਯਾਦ ਕਰ ਲਓ ਜੀ ਟਾਇਰ ਜੇ ਮੋਲ ਤੋਂ ਕੰਜ਼ੂਮ ਆਤੋ ਹੈ ਤਾਂ ਇਨੀਸ਼ੀਓ ਹੁੰਦਾ ਹੀ ਹੈ ਵੇਰੋ। ਫਿਰ ਐਕਵਾ ਪਲਾਨਿੰਗ ਸੀ ਵੈਰੀਫਿਕ ਆ ਪਿਊ ਫਾਚਿਲ ਮੈਂਤੇ, ਕਿੱਥੇ ਜ਼ਿਆਦਾ ਮਹਿਸੂਸ ਹੋਊਗੀ? ਵੀਕੋਲੀ ਲਜੇਰੀ ਚ, ਤਾਂ ਮੋਲ ਤੋਂ ਕੰਜ਼ੂਮ ਆਤੋ ਟਾਇਰ ਘਸੇ ਹੋਏ ਹੈ, ਹਲਕੀਆਂ ਗੱਡੀਆਂ ਦੋ ਵਰਡ ਵੇਰੋ ਹੋ ਗਏ, ਟਾਇਰ ਘਸੇ ਹੋਏ ਹੈ ਇਹ ਵੀ ਹਲਕੀਆਂ ਗੱਡੀਆਂ, ਤੇ ਤੀਸਰਾ ਕੀ ਸੀਗਾ ਵੇਰੋ ਸਵਾਲ ਕਿਹੜਾ ਸੀਗਾ ਜੀ? ਆ ਹੈ ਮੇਨ ਫਿਨੋਮੈਨੋ ਫਾਸ਼ੀ ਵੋਲਾਰੇ, ਤਿਲਕ ਜਾਂਦੇ ਆ ਰੋਹ ਤੇ ਸੁਲ ਸਤਰਾਤੋ ਦੀ ਆਕਵਾ, ਤਿੰਨ ਵਰਡ ਹੀ ਵੇਰੋ ਹੈ ਸਵਾਲ, ਠੀਕ ਹੈ ਨਾ? ਯਾਦ ਰਹਿ ਜੂਗੇ, ਇੱਕ ਟਾਇਰ ਘਸੇ ਹੋਣ ਤਾਂ ਆਕਵਾ ਪਲਾਨਿੰਗ ਹੋਊਗੀ, ਲਜੇਰੀ ਗੱਡੀਆਂ ਨੂੰ ਵੀ ਹਲਕੀਆਂ ਡੋਲਦੀਆਂ ਇਹ ਵੀ ਵੇਰੋ ਹੈ, ਤੇ ਤੀਸਰਾ ਹੋ ਗਿਆ ਆਪਣਾ ਸ਼ੀਵੋਲਾਰੇ, ਤਿਲਕ ਜਾਂਦੇ ਆ ਟਾਇਰ, ਤਿੰਨ ਵੇਰੋ ਹੈ, ਬਾਕੀ ਆਕਵਾ ਪਲਾਨਿੰਗ ਦੇ ਫਾਲਸ ਹੋਇਆ। ਉਦਾਂ ਵੀ ਪੜ੍ਹ ਦਿੰਦਾ ਜੇ ਪੜ੍ਹਨਾ ਤਾਂ, ਮੇਰੇ ਹਿਸਾਬ ਨਾਲ ਤੁਹਾਨੂੰ ਸਮਝ ਆਈ ਗਏ ਸਾਰੇ, ਹੌਲੀ ਸਪੀਡ ਤੇ ਨਹੀਂ ਹੁੰਦਾ, ਤੇਜ਼ ਸਪੀਡ ਤੇ ਹੁੰਦਾ, ਪਰ ਹੌਲੀ ਤੇ ਕਦੋਂ ਹੁੰਦਾ? ਜੇ ਟਾਇਰ ਘਸੇ ਹੋਣ, ਠੀਕ ਹੈ ਨਾ? ਕੰਟੈਕਟ ਵੱਧ ਜਾਂਦਾ ਹੈ ਨਹੀਂ ਘੱਟ ਜਾਂਦਾ ਹੈ, ਰਫੋਰਸਾ ਨਹੀਂ ਹੁੰਦਾ, ਕੰਟੈਕਟ ਘੱਟਦਾ ਹੈ। ਤੇ ਹੋਰ ਕੀ ਸੀਗਾ? ਘੱਟ ਜਾਂਦੀ ਹੈ ਸੰਬੰਧਾ ਮੈਨ ਤੋਂ, ਘੱਟਦੀ ਨਹੀਂ, ਡੋਲਦਾ ਹੈ ਗੱਡੀ ਜ਼ਿਆਦਾ। ਉਮੈਂਤਾ ਹੋ ਜਾਂਦੀ ਅਦਰੈਂਸਾ, ਅਦਰੈਂਸਾ ਵੱਧ ਜਾਂਦੀ ਨਹੀਂ ਘੱਟਦੀ ਹੈ, ਤੇ ਉਮੈਂਤਾ ਹੋ ਜਾਂਦਾ ਹੈ ਕਰੇ ਜਾਤੇ ਫੋਰਸ ਤੇ ਪੈਂਡੈਂਸਲ ਤਰਾਲੇ, ਸੈਡਾਂ ਤੇ ਢਾਲ ਜ਼ਿਆਦਾ ਹੈ ਤਾਂ ਵਧੂਗੀ ਥੋੜ੍ਹੀ ਐਕਵਾ ਪਲਾਨਿੰਗ, ਫਿਰ ਤਾਂ ਘਟਣੀ ਹੈ, ਫਿਰ ਤਾਂ ਹੋਣੀ ਨਹੀਂ ਗੀ, ਪਾਣੀ ਆਸੇ ਪਾਸੇ ਨਿਕਲ ਜਾਣਾ। ਇਹ ਐਕਵਾ ਪਲਾਨਿੰਗ ਆਪਣਾ ਜੀ ਹੋ ਗਿਆ 823 ਨੰਬਰ, 824-25-26 ਕੱਲ ਨੂੰ ਕਰਦੇ ਹਾਂ ਜੀ, ਅਗਲੇ ਕਲਾਸ 'ਚ ਇਹ ਚੈਪਟਰ ਪੂਰਾ ਹੋ ਜਾਊਗਾ। ਓਕੇ ਜੀ, ਬਹੁਤ ਬਹੁਤ ਧੰਨਵਾਦ, ਬਾਕੀ ਸਬਸਕ੍ਰਾਈਬ ਤੁਸੀਂ ਕੀਤਾ ਹੋਇਆ ਉਹਦੇ ਵਾਸਤੇ ਵੀ ਬਹੁਤ ਬਹੁਤ ਧੰਨਵਾਦ ਜੀ, ਬਾਕੀ ਕੋਈ ਵੀ ਤੁਹਾਨੂੰ ਲੱਗਦਾ ਕਮੈਂਟ ਕਰਕੇ ਜਾਂ ਸਵਾਲ ਤੁਹਾਨੂੰ ਨਹੀਂ ਦਿੱਕਤ ਆਉਂਦੀ ਹੈ, ਬਾਕੀ ਮੈਂ ਅਲੱਗ ਤੋਂ ਵੀਡੀਓ ਬਣਾਊਂਗਾ ਵੀ, ਕਿਉਂਕਿ ਜ਼ਿਆਦਾਤਰ 25 ਚੈਪਟਰ 'ਚੋਂ ਪੜ੍ਹਦੇ ਆ, ਅਸੀਂ 40 'ਚੋਂ ਪੜ੍ਹਦੇ ਆ, ਤਾਂ ਉਹਦਾ ਵੀ ਇੱਕ ਵੀਡੀਓ ਮੈਸੇਜ ਬਣਾ ਦੂੰਗਾ ਮੈਂ, ਅਤੇ ਜੇ ਤੁਸੀਂ ਮਾੜਾ ਜਿਹਾ ਦੇਖਣਾ ਤਾਂ ਅਸੀਂ ਹਮੇਸ਼ਾ ਨਾ ਫੋਨ 'ਚ ਥੋੜ੍ਹਾ ਅਲੱਗ ਤਰੀਕੇ ਨਾਲ ਹੁੰਦਾ ਹੈ,
ਤੇ ਉਹਦੇ ਵਿੱਚ ਥੋੜ੍ਹਾ ਜਿਹਾ ਉੱਪਰ ਇੱਕ ਸੈਟਿੰਗ ਦਾ ਫੰਕਸ਼ਨ ਹੁੰਦਾ, ਇਹਦੇ ਵਿੱਚ ਇੱਦਾਂ ਹੈਗਾ ਲੈਪਟੋਪ ਦੇ ਵਿੱਚ ਸਟਰੂਮੈਂਟੀ ਐਜ਼ਾਮੇ ਐਜ਼ਾਮੇ ਸੋ ਸਿਲੈਕਸ਼ਨ ਆਤੇ, ਇੱਦਾਂ ਕਰਕੇ ਆ 25 ਚੈਪਟਰ ਆਪਾਂ ਵੀ ਇਹੀ ਪੜ੍ਹਦੇ ਪਏ ਹਾਂ। ਜਿੱਦਾਂ ਅੱਜ ਆਪਾਂ ਸ਼ੁਰੂ ਕੀਤਾ ਹੈਗਾ ਕਿਹੜਾ ਚੈਪਟਰ, ਅਕਾਊਜ਼ੇ ਦੀ ਇੰਚੀ ਦੈਂਤੀ ਸਾਰਾ 21ਵਾਂ ਚੈਪਟਰ ਮਤਲਬ ਆਪਾਂ ਸ਼ੁਰੂ ਕਰ ਲਿਆ ਅੱਜ, ਹੈ ਨਾ। ਇਹਦੇ ਵਿੱਚ ਕੁਛ ਮੋਟਰਸਾਈਕਲ ਦਾ ਕੱਲ ਆ ਗਿਆ ਹੈ ਨਾ, ਜਿਹੜਾ ਰਿਸਕੀ ਵਾਲਾ ਕੀਤਾ ਉਹ ਆ ਸੀਗਾ, ਕੋਨੋਸ਼ੈਂਸਾ ਦੀ ਰਿਸਕੀ 17ਵੇਂ ਚੈਪਟਰ ਸੀਗਾ ਜਿਹੜਾ ਉਹ ਕੀਤਾ, ਇੱਦਾਂ ਕਰਕੇ ਇਹ ਸਾਰਾ ਉਹਦੇ ਵਿੱਚ ਹੀ ਹੈਗਾ। ਤੇ ਇਹ ਤੁਸੀਂ ਇੱਥੋਂ ਵੀ ਲੱਭ ਸਕਦੇ ਵੀ ਕਿਹੜੇ ਚੈਪਟਰ 'ਚ ਹੈ, ਜੇ ਤੁਹਾਨੂੰ ਨਹੀਂ ਲੱਗਦਾ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਵੀ ਵਟਸਐਪ ਤੇ ਪੁੱਛ ਸਕਦੇ, ਕੋਈ ਸਵਾਲ ਨਹੀਂ ਆਉਂਦਾ ਤਾਂ ਤੁਸੀਂ ਉਹ ਸਵਾਲ ਦੀ ਸਕਰੀਨਸ਼ੋਟ ਫੋਨ ਉੱਤੇ ਪਾ ਸਕਦੇ ਹੋ। ਠੀਕ ਹੈ ਜੀ, ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।